शमादान रेडियो पंजाब कोड़े दे प्रोग्राम शमादान दे विच तुहाडा निक्का स्वागत है जी। मैं स्वरण सिंह दा नैलिया बठिंडा स्टूडियो तो तुहाडे नाल इस वक्त जुड़िया। अज दिन है शुक्रवार ते तरीक है 3 फरवरी, समा शाम दे 6:30 का। सूरज लाली दे विच छिप चुका है पंजाब की धरती दे उत्ते ते उधर जे आपां गल करीए सरी दे विच उदय हो रहा है इस वक्त ते। सो सारे स्रोतियां दा बहुत निघा स्वागत। सो अज दा प्रोग्राम तुहाडे तक पहुंचदा कीता कि सरदार कुलतार सिंह संघेड़ा होणा ने सरी तो, ते इस तों अलावा तृप्ति पाल सिंह होरां ने स्टॉकटन तों, जगजीत सिंह ने लंडन तों। सो प्रोग्राम हमेशा ही तुहाडियां उम्मीदां दे उत्ते खरा सारन की कोशिश करदे हां। सो अज क्योंकि मैं बाहर हाँ, दो दिन कल भी सी, इस करके मैं मुठदियां जिहड़ियां कुछ एडवर्टीजमेंट्स ने इह तुहानू नहीं दे सकदा। सो स्वागत करते हैं जी सरदार जसवीर सिंह पट्टी होरां दा। पट्टी साहब सत श्री अकाल। मेरे वालों भी आप जी सारे श्रोतियां नू सत श्री अकाल जी। पट्टी साहब भारत दे विच की हो रिहा? दंदे वाले साहब पहला मैं तुहाडे ना शुरू करन तों पहला 4-5 निक्के निक्के खबर दे दिया। निक्के निक्के दिओ जी। पहली खबर ते यह है पहला भार तुहाडे ते पाता 90 पैसे बकायदा तौर ते पंजाब सरकार ने पेट्रोल महंगा करता। अच्छा जी। हाँ, एक, एक लीटर 90 पैसे सेस लाता ते रोज मेखा लखा लीटर पेट्रोल जिहड़ा वा ओ इत्थे वरत्या जांदा जी। जी दूसरी गल करते हैं कि श्रोमणी गुरुद्वारा प्रबंधक कमेटी के जिहड़े नवे नवे बने ने जनरल सकत्तर वो बड़े ऊर्जावान ने। गुरचरण सिंह गलेवाल उन्होंने जाके अज जी नैशनल मनोरिटी कमीशन के चेयरमैन इकबाल सिंह लालपुर जी मीटिंग की। दो बीबिया एक रणजीत कौर से एक बीबी सुखविंदर कौर बब्बर से एक गरेवाल सिंह से एक उन्होंने मैंबर इस चार जन गए जी। उस मीटिंग दे विच ए कह के आया भी सिख फौजियां जिहड़ियां जिहड़ा तुसीं टोप पाउण दी लोह टोप पाउण दी गल करदे हो श्रोमणी कमेटी टोटली रद्द करदी जी। चंगी गल, इतिहास दे विच किते लोह टोप दी गल नहीं आउंदी। आपां अगे जाके डिस्कस करांगे भी स्पेन दे विच इक सिख साडा बच्चा सी 15 साल दा गुरप्रीत सिंह, उहनूं फुटबाल मैच खेड तों रैफरी ने मना करता ते मुड़ के टीम ने बाइकट कीता। उहदे जाके करांगे आपां जी। ਹੁਣ ਇਹ ਤੇ ਕਹਿੰਦੇ ਆ ਲੇਕਿਨ ਜਿਹੜੇ ਫੌਜੀ ਉਹਨਾਂ ਨੂੰ ਪੁੱਛ ਲਓ ਕੀ ਕਹਿੰਦੇ ਆ। ਤੁਸੀਂ ਇੱਥੇ ਬੈਠੇ ਕਹਿੰਦੇ ਘੱਟੋ ਘੱਟ ਉਹਨਾਂ ਦੀ ਮੀਟਿੰਗ ਗੱਲ ਕਰੋ, ਉਹਨਾਂ ਦੇ ਜਨਰਲ ਨਾਲ ਗੱਲ ਕਰੋ, ਉਹਨਾਂ ਦੇ ਫੌਜੀਆਂ ਨਾਲ ਗੱਲ ਕਰੋ ਵੀ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ। ਤੇ ਸਭ ਤੋਂ ਅੱਡੀ ਵੱਡੀ ਖਬਰ ਇਹ ਆ ਵੀ ਆਪਾਂ ਪਹਿਲਾਂ ਵੀ ਕਿਹਾ ਸੀ ਵੀ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ 1 ਨਹੀਂ 2 ਹਲਕਿਆਂ ਤੋਂ ਪਿਛੋੜ ਹੋ ਸਕਦੀ ਹੈ। ਅੱਛਾ ਜੀ। ਪਟਿਆਲੇ ਤੋਂ ਜਿਹੜੀ ਬੀਬੀ ਪਰਨੀਤ ਕੌਰ ਉਹਦੀਆਂ ਗਤੀਵਿਧੀਆਂ ਦੀ ਰਿਪੋਰਟ ਪਿੱਛੇ ਦੇ ਜਿਹੜੇ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨੇ ਕਿਹਾ ਸੀ ਅਸੀਂ ਆਪਣੀ ਰਿਪੋਰਟ ਜਿਹੜੀ ਕੇਂਦਰ ਨੂੰ ਭੇਜ ਦਿੱਤੀ ਜੀ। ਇਹਦੀਆਂ ਐਂਟੀ ਗਤੀਵਿਧੀਆਂ ਕਈਆਂ ਵਜਾ ਕੇ ਪਟਿਆਲੇ ਸੀਗੀਆਂ। ਤੇ ਬੀਬੀ ਪਰਨੀਤ ਕੌਰ ਨੂੰ ਪੱਤਰਕਾਰਾਂ ਨੇ ਪੁੱਛਿਆ ਸੀ ਵੀ ਤੁਸੀਂ ਕਾਂਗਰਸ ਦੇ MP ਹੋ ਲੇਕਿਨ ਤੁਸੀਂ ਜਿਹੜੀ ਆ ਉਹ ਕੈਪਟਨ ਅਮਰਿੰਦਰ ਸਿੰਘ ਜੋਗੇ ਕਾਂਗਰਸ ਨਾਲ। ਉਹਨਾਂ ਕਿਹਾ ਸੀ ਇਹ ਬੇਹੂਦਾ ਸਵਾਲ ਆ, ਮੈਂ ਤੇ ਆਪਣੇ ਪਤੀ ਨਾਲ ਰਹੂੰਗੀ ਨਾ, ਕਿਉਂ ਰਹੂੰਗੀ ਕਿਸੇ ਨਾਲ। ਹੁਣ ਬਕਾਇਦਾ ਤੌਰ ਤੇ ਅੱਜ ਮਾਲਕ ਅਰਜਨ ਖੜਕੇ ਨੇ ਅਨੁਸ਼ਾਸਨੀ ਕਮੇਟੀ ਵੱਲੋਂ ਕੀਤੀ ਕਾਰਵਾਈ ਲੈ ਕੇ ਉਹਨੂੰ ਨੋਟਿਸ ਭੇਜਤਾ ਵੀ 3 ਦਿਨਾਂ ਦੇ ਅੰਦਰ ਅੰਦਰ ਤੁਸੀਂ ਦਾ ਜਵਾਬ ਦਿਓ, ਜੋ ਤੁਹਾਡੀ ਗਤੀਵਿਧੀਆਂ ਦੀ ਰਿਪੋਰਟ ਆਈ ਆ ਉਹਦੇ ਮੁਤਾਬਕ ਤੁਹਾਨੂੰ ਪਾਰਟੀ ਚ ਕਿਉਂ ਨਾ ਖਾਰਜ ਕੀਤਾ ਜਾਵੇ। ਇਸ ਕਰਕੇ ਜੇ ਇਹਨਾਂ ਨੂੰ ਖਾਰਜ ਕੀਤਾ ਜਾਂਦਾ ਵਾ ਤੇ ਇਹਨਾਂ ਦੀ ਮੈਂਬਰਸ਼ਿਪ ਜਾਂਦੀ ਫਿਰ ਆਟੋਮੈਟਿਕਲੀ ਜਲੰਧਰ ਤੇ ਪਟਿਆਲਾ ਦੀਆਂ 2 ਉਪਚੋਣਾਂ ਹੋਣਗੀਆਂ। ਅੱਗੇ ਗੱਲ ਕਰਦੇ ਹਾਂ ਜੀ, ਜਿਹੜੀ ਇੱਕ ਦਿੱਲੀ ਨਗਰ ਨਿਗਮ ਆ ਉਹਦੇ ਵਾਸਤੇ ਆਮ ਆਦਮੀ ਪਾਰਟੀ ਵੱਲੋਂ ਸ਼ੈਲੀ ਉਬਰਾਏ ਨਾਂ ਦੀ ਇੱਕ ਲੇਡੀ ਆ, ਉਹ ਮੇਅਰ ਦੀ ਮੀਟ ਉਹਨੇ ਇੱਕ ਸੁਪਰੀਮ ਕੋਰਟ ਚ ਪਟੀਸ਼ਨ ਪਾਈ ਸੀ ਇੱਕ ਵੀ ਇਹ ਜਾਣ ਬੁੱਝ ਕੇ ਚੋਣ ਨੀ ਕਰਾ ਰਹੇ, ਖਰਾਬ ਕਰ ਰਹੇ ਤੇ ਡੈਮੋਕ੍ਰੇਸੀ ਦਾ ਕਤਲ ਕਰ ਰਹੇ ਭਾਜਪਾ ਵਾਲੇ ਜੀ। ਉਹ ਅੱਜ ਉਹਦੇ ਪਟੀਸ਼ਨ ਵਾਪਸ ਲੈ ਲਈ ਆ। ਅੱਛਾ ਜੀ।
वापस इस करके ली है भी 6 फरवरी ना क्या जी चोन होगी मेयर की फिर वापस नहीं बनती। अगले पास सुप्रीम कोर्ट के एक पटीशन गई थी भी जिहड़ी 2002 दे बकायदा तौर ते मुसलमानों का कतलेआम गुजरात दे विच होया ते बीबीसी ने एक दस्तावेजी फिल्म बनाई है जी, ओनू भारत सरकार सेंसर क्यों कर रही है? उस पटीशन ते सुनवाई शुरू करती सुप्रीम कोर्ट ने ते बकायदा तौर ते केंद्र सरकार नू अज नोटिस जारी करता भी 3 हफ्तिआं दे अंदर अंदर जवाब दिओ जी भी जिहड़ी सच्चाई है उन्हूं छुपाया क्यों जा रहा वा। तुहानूं पता होएगा 2002 दे विच कुछ बरतानिया दे नागरिक इत्थे मारे गए सी ते उन्हां अपनियां टीमां भेज के पूरा इत्थों ब्यौरा लिया सी जी, जिहड़ी उहदी रिपोर्ट तैयार कीती सी एजेंसियां ने उस रिपोर्ट दे आधार ते बीबीसी ने फिल्म बनाई, अपने कोल कुछ नहीं कीता। ਭਾਵੇਂ ਰਿਸ਼ੀ ਮੁਨਕ ਨੇ ਨਿਕਲ ਕਹਿਤੀ ਵੀ ਮੈਂ ਸਹਿਮਤ ਨਹੀਂ, ਨਾਲ ਇਹ ਵੀ ਕਹਿਤਾ ਵੀ ਸਾਡੇ ਭਾਈ ਮੀਡੀਆ ਆਜ਼ਾਦ ਅਸੀਂ ਰੋਕ ਨਹੀਂ ਲਾ ਸਕਦੇ ਉੱਤੇ। ਅਗਲੀ ਗੱਲ ਕਰਦੇ ਹਾਂ ਜੀ, ਜਿਹੜੀ ਮੁੰਬਈ ਦੇ ਵਿੱਚ ਇੱਕ ਮੇਲ ਆਈ ਆ ਐਨ ਆਈ ਏ ਨੂੰ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ, ਉਸ ਮੇਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਬੰਬਈ ਨੂੰ ਤਬਾਹ ਕਰ ਦਿੱਤਾ ਜਾਵੇਗਾ ਤੇ ਮੈਂ ਤਾਲਿਬਾਨ ਭੇਜੇ ਹਾਂ। ਤਾਲਿਬਾਨ ਦੱਸਣ ਨੇ ਆਪਣੇ ਮੁੰਬਈ ਪੁਲਿਸ ਤੇ ਬਾਕੀ ਏਜੰਸੀਆਂ ਉੱਥੇ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਉੱਥੇ ਪੂਰੀ ਚੌਕਸੀ ਕਰ ਦਿੱਤੀ ਗਈ ਹੈ ਬੰਬੇ ਦੇ ਵਿੱਚ ਜੀ। ਹੁਣ ਅੱਗੇ ਵੇਖੋ ਕੀ ਬਣਦਾ ਜੀ। ਅੱਛਾ ਗੱਲ ਹੈ, ਮਸਲਾ ਇਹ ਖੜਾ ਹੋ ਗਿਆ ਕਿ ਪੈਸਾ ਜੇ ਠੱਗੀ ਮਾਰਦਾ ਕੋਈ ਤਾਂ ਉਹ ਲੁੱਟ ਕੇ ਜਿਹੜਾ ਇੰਗਲੈਂਡ ਨੂੰ ਲੈ ਜਾਂਦਾ ਤੇ ਜਿਹੜੀ ਅਗਰਾਹੀ ਕਰਦੇ ਨੇ ਉਹ ਜਿਹੜਾ ਹੈਗਾ ਆਪਣਾ ਕੀ ਕਹਿੰਦੇ ਆ ਲੈ ਜਾਂਦੇ ਆ ਜੀ ਕੈਨੇਡਾ। ਹੁਣ ਕਹਿੰਦੇ ਐਨ ਆਈ ਏ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਜੀ, ਕੀਤਾ ਜੀ, ਜਿਹੜਾ ਲਾਰੈਂਸ ਬਿਸ਼ਨੋਈ ਹੋ ਰਹੀ ਹੈ ਜਿਹੜੀਆਂ ਅਗਰਾਹੀਆਂ ਕਰਦੇ ਆ ਫਰੋਤੀਆਂ ਲੈਂਦੇ ਆ ਇਹ ਬੰਦੇ ਜਿਹੜੇ ਆ ਕਹਿੰਦੇ ਇੱਕ ਤਾਂ ਕਹਿੰਦੇ ਅੱਧਾ ਭਾਰਤੀ ਲੁੱਟੀ ਜਾਂਦੇ ਆ ਤੇ ਦੂਜਾ ਪੈਸਾ ਜਿਹੜਾ ਸਾਰਾ ਕੈਨੇਡਾ ਕੱਢੀ ਜਾਂਦੇ। ਬਿਲਕੁਲ ਜੀ ਤੁਸੀਂ ਠੀਕ ਕਿਹਾ, ਜਿਹੜੀ ਐਨ ਆਈ ਏ ਦੀ ਰਿਪੋਰਟ ਦੇ ਮੁਤਾਬਕ ਅੱਧੀ ਦਰਜਨ ਰਾਜਾਂ ਦੇ ਵਿੱਚੋਂ ਲਾਰੈਂਸ ਬਿਸ਼ਨੋਈ ਦੇ ਗੁਰਗੇ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਹਰ ਮਹੀਨੇ ਤੇ ਕਦੀ ਕਦਾਈ ਫਰੋਤੀ ਲੈਂਦੇ ਆ ਜੀ। ਉਹਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਨਾਂ ਦਿੱਤੇ ਵੀ ਕਿਹਦੇ ਕੋਲੋਂ ਲੈਂਦੇ ਆ, ਸੋਨੀਪਤ ਟੋਲ ਪਲਾਜ਼ਾ ਤੋਂ 5 ਲੱਖ ਰੁਪਏ ਫਰੋਤੀ ਹਰ ਮਹੀਨੇ ਲਈ ਜਾਂਦੀ ਜੀ। ਹਰਿਆਣਾ ਦਾ ਇੱਕ ਜਵਾਰੀਆ ਵਾ ਬੜਾ ਤਕੜਾ, ਉਹਦੇ ਕੋਲ 5 ਲੱਖ ਲਈ ਭੇਜੀ ਜਾਂਦੀ ਹੈ। ਜਿਹੜੇ ਚੰਡੀਗੜ੍ਹ ਚ ਕਲੱਬ ਨੇ ਉਹਨਾਂ ਕੋਲ 10 ਲੱਖ ਲਈ ਜਾਂਦੀ ਹੈ। ਅੱਛਾ ਜੀ, ਇਹ ਪੰਜਾਬ ਦੀ ਇੱਕ ਮਾਈਨਿੰਗ ਕੰਪਨੀ, ਇਹਦੀ ਪਤਾ ਨਾਂ ਨੀ ਦੱਸਿਆ ਕਿਹੜੀ, ਇੱਕ ਮਾਈਨਿੰਗ ਕੰਪਨੀ ਆ ਉਹਨਾਂ ਕੋਲ 5 ਲੱਖ ਲਈ ਜਾਂਦੀ ਹੈ। ਸੋਨੀਪਤ, ਰੋਹਤਕ, ਝੱਜਰ, ਬਾਦਲੀ ਤੇ ਗੁਰੂਗ੍ਰਾਮ ਦੇ ਸ਼ਰਾਬ ਦੇ ਠੇਕੇਦਾਰਾਂ ਕੋਲੋਂ 35 ਲੱਖ ਰੁਪਇਆ ਮਹੀਨਾ ਫਰੋਤੀ ਲਈ ਜਾਂਦੀ ਹੈ। ਭੱਲੇ ਬੀਕਾਨੇਰ ਦੇ ਸਟੋਨ ਕਰੈਸ਼ਰ ਜਿਹੜੇ ਨੇ ਕੰਟਰੈਕਟਰ ਨੇ ਉਹਨਾਂ ਕੋਲ 2 ਲੱਖ ਲਈ ਜਾਂਦੀ ਹੈ ਜੀ। ਗੁਜਰਾਤ, ਰਾਜਸਥਾਨ ਦੇ ਸ਼ਰਾਬ ਅਤੇ ਫੀਮ ਦੇ ਜਿਹੜੇ ਤਸਕਰੀ ਕਰਦੇ ਨੇ ਉਹਨਾਂ ਕੋਲੋਂ 20 ਲੱਖ ਲਈ ਜਾਂਦੀ ਹੈ। ਤਸਕਰਾਂ ਤਾਂ ਚਲੋ ਜਿੰਨਾ ਮਰਜ਼ੀ ਲੈ ਲਓ, ਚਿੱਟੇ ਵਾਲਿਆਂ ਤੋਂ ਲਓ, ਰਾਜਸਥਾਨ ਪਤਾ ਲੱਗੀ। ਰਾਜਸਥਾਨ ਦੇ ਇੱਕ ਵਪਾਰੀ ਆ ਉਹਦੇ ਕੋਲ 2 ਲੱਖ ਲਈ ਜਾਂਦੀ ਹੈ ਤੇ ਇਹ ਲਗਭਗ ਮੇਰੇ ਖਿਆਲ 84 ਲੱਖ ਰੁਪਇਆ ਬਣ ਜਾਂਦੀ ਵੀ ਹਰ ਮਹੀਨੇ ਇਹ ਫਰੋਤੀ ਵਸੂਲਦੇ। ਤੇ ਜਿਹੜੀ ਵਨ ਟਾਈਮ ਲਈ ਜਾਂਦੀ ਆ ਉਹ ਕੀ ਆ, ਪੰਜਾਬ ਦੇ ਫਾਈਨੈਂਸ ਕੋਲ ਇੱਕ ਕੋਲੋਂ 20 ਲੱਖ ਰੁਪਏ ਲੈ ਇਹਨਾਂ ਨੇ। ਅੱਛਾ ਜੀ, ਪੰਜਾਬ ਦੇ ਇੱਕ ਟੇਲਰ ਕੋਲੋਂ, ਟੇਲਰ ਕਿੱਡਾ ਕੁ ਹੋਊਗਾ ਉਹ ਦੱਸੋ ਤੁਸੀਂ ਜਿਹਦੇ ਕੋਲ 10 ਲੱਖ ਰੁਪਏ ਲਿਆ, ਬੱਲੇ ਇਹ ਤਾਂ ਹੋਰ ਵਾਲਾ ਹੋਊ ਫਿਰ। ਇਹ ਤੁਹਾਨੂੰ ਪਤਾ ਹੋਊਗਾ ਜੀ, ਪੰਜਾਬ ਦਾ ਇੱਕ ਮਾਲ ਦਾ ਮਾਲਕ ਹੈ, 10 ਲੱਖ ਰੁਪਏ ਉਹਦੇ ਕੋਲ ਲਿਆ ਵਾ। ਅੱਛਾ, ਚੰਡੀਗੜ੍ਹ ਦੇ ਸ਼ਰਾਬ ਦੇ ਠੇਕੇਦਾਰਾਂ ਤੋਂ 30 ਲੱਖ ਰੁਪਏ ਲਿਆ ਵਾ। ਦਿੱਲੀ ਦੇ ਕੰਟਰੈਕਟਰ ਆ ਉਹਦੇ ਕੋਲੋਂ 10 ਲੱਖ ਰੁਪਏ ਲਿਆ ਵਾ ਜੀ, ਤੇ ਦਿੱਲੀ ਦੇ ਬੁੱਕੀ ਕੇੜੀ ਤੋਂ 20 ਲੱਖ ਰੁਪਏ ਲਿਆ ਵਾ। ਰਾਜਸਥਾਨ ਦੇ ਜੈਦੀ ਪ੍ਰਾਪਰਟੀ ਡੀਲਰ ਆ ਉਹਦੇ ਕੋਲ 50 ਲੱਖ ਰੁਪਏ ਲਿਆ ਵਾ ਜੀ।
ਤੇ ਰਾਜਸਥਾਨ ਦੇ ਇੱਕ ਸੱਟੇਬਾਜ਼ ਐਲ ਡੀ ਮਿੱਤਲ ਆ ਉਹਦੇ ਕੋਲ 20 ਲੱਖ ਲਿਆ ਵਾ ਤੇ ਦਿੱਲੀ ਦੇ ਸੱਟੇਬਾਜ਼ ਜਿਹੜਾ ਗੂਗਲ ਦਾ ਵਾ ਉਹਦੇ ਕੋਲ 40 ਲੱਖ ਰੁਪਇਆ ਬਜਾ ਤੇ ਇਹ 2 ਕਰੋੜ 10 ਲੱਖ ਬਣਦੀ ਹੈ ਛੇ ਰਾਜਾਂ ਦੇ ਵਿੱਚ ਇਹਨਾਂ ਦਾ ਇਹ ਗੋਰਖ ਧੰਦਾ ਚੱਲ ਰਿਹਾ ਵੇ ਇਹ ਰੰਗਦਾਰੀ ਲਈ ਜਾ ਰਹੀ ਉਹਦੇ ਵਿੱਚ ਰਾਜਸਥਾਨ ਵੀ ਆ ਪੰਜਾਬ ਵੀ ਆ ਦਿੱਲੀ ਵੀ ਆ ਹਰਿਆਣਾ ਵੀ ਆ ਯੂਪੀ ਵੀ ਆ ਬਿਹਾਰ ਵੀ ਗੁਜਰਾਤ ਵੀ ਇਹਨਾਂ ਸਾਰੇ ਜਵਾਰੀ ਇਹਨਾਂ ਕੋਲੋਂ ਹਥਿਆਰਾਂ ਦੀ ਤਸਕਰੀ ਵੀ ਕੀਤੀ ਜਾਂਦੀ ਨਾਲ ਇਹਨਾਂ ਕੋਲੋਂ ਠੀਕ ਹੈ ਸ਼ਰਾਬ ਦੀ ਤਸਕਰੀ ਵੀ ਕੀਤੀ ਜਾਂਦੀ ਹੈ ਤੇ ਇਹਨਾਂ ਨੂੰ ਜਿਹੜੀ ਆ ਇਹ ਸਿਕਿਉਰਿਟੀ ਪ੍ਰੋਵਾਈਡ ਕਰਦੇ ਬਕਾਇਦਾ ਤੌਰ ਤੇ ਓਕੇ ਜੇ ਗੁਜਰਾਤ ਦੇ ਪੈਰਲ ਗੌਰਮੈਂਟ ਇਹਦੇ ਵਿੱਚੋਂ ਬਹੁਤਾ ਪੈਸਾ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਹਵਾਲੇ ਰਾਹੀਂ ਕੈਨੇਡਾ ਵਰਗੇ ਕੰਟਰੀ ਚ ਭੇਜਿਆ ਜਾ ਰਿਹਾ ਵਾ ਮੈਂ ਤੁਹਾਡੇ ਨਾਲ ਦਾਨੇ ਵਾਲੀ ਸਾਹਿਬ ਪੁਰਾਣੀ ਛੁੱਟੀ ਜੀ ਗੱਲ ਕਰਨ ਲੱਗਿਆ ਨਾਲ ਜੋੜ ਕੇ ਜਿਹੜੇ ਟੂਡੋ ਸਾਹਿਬ ਉੱਥੋਂ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਫਾਦਰ ਪ੍ਰਧਾਨ ਮੰਤਰੀ ਹੁੰਦੇ ਸੀ ਇਹਨਾਂ ਦੀ ਮਦਰ ਦੀ ਤੇ ਫਾਦਰ ਦੀ ਕਿੱਦਾਂ ਸ਼ਾਦੀ ਉਹ ਵੱਖਰੀ ਗੱਲ ਫਿਰ ਕਿਤੇ ਗੱਲ ਕਰਾਂਗੇ ਤੇ ਉਹ ਜਦੋਂ ਪ੍ਰਧਾਨ ਮੰਤਰੀ ਬਣੇ ਸੀ ਉਹਨਾਂ ਓਪਨ ਕਰਤਾ ਜਿਹੜਾ ਮਰਜ਼ੀ ਆਵੇ ਇੱਥੇ ਆ ਕੇ ਜਿਹੜਾ ਵੀਜ਼ਾ ਲੈ ਸਕਦਾ ਵਰਕ ਵੀਜ਼ਾ ਲੈ ਸਕਦਾ ਵਰਕ ਪਰਮਿਟ ਲੈ ਸਕਦਾ ਉਦੋਂ ਬਹੁਤ ਸਾਰੇ ਲੋਕ ਸਾਡੇ ਪੰਜਾਬ ਤੋਂ ਗਏ ਤੇ ਇੰਡੀਆ ਤੋਂ ਗਏ ਬਾਕੀ ਕੰਟਰੀ ਤੋਂ ਗਿਆ ਸੀ ਜਦੋਂ ਇੰਡੀਆ ਤੋਂ ਲੋਕ ਗਏ ਸੀ ਪੰਜਾਬ ਤੋਂ ਗਏ ਸੀ ਇਹਨਾਂ ਉੱਥੇ ਕਾਫੀ ਜਾ ਕੇ ਧੁੰਮ ਪਾਈ ਸੀ ਵੀ ਜਿਹੜਾ ਕੰਮ 10 ਕਿਲੋ ਵਜੇ ਚੁੱਕਦੇ ਸੀ 40 ਕਿਲੋ ਚੁੱਕਿਆ ਜਾ ਕੇ ਉੱਥੇ ਇਹਨਾਂ ਦੀ ਮਜ਼ਬੂਰੀ ਸੀ ਇਹ ਸਿੱਖਾਂ ਨੂੰ ਕੰਮ ਦੱਸੋ ਇਹ ਆ ਜਿਹੜਾ ਕਰਨਾ ਕੰਮ ਇਹ ਬੜੇ ਆਰਾਮ ਨਾਲ ਕਰ ਸਕਦੇ ਆ ਆਰਾਮ ਨਾਲ ਕਰ ਲੈਂਦੇ ਤੇ ਇਹਨਾਂ ਨੂੰ ਬਾਕੀ ਨੂੰ ਜਿਹੜੀ ਉਹ ਪੈਸੇ ਵੱਧ ਮਿਲਦੇ ਸੀ ਉਹਨਾਂ ਦਿਨਾਂ ਚ ਰਿਵਾਜ ਇਹ ਸੀ ਵੀ ਜਿਹੜਾ ਬੰਦਾ ਬਾਹਰ ਜਾਂਦਾ ਸੀ ਅਮਰੀਕਾ ਜਾਂਦਾ ਸੀ ਕੈਨੇਡਾ ਜਾਂਦਾ ਸੀ ਇੰਗਲੈਂਡ ਜਾਂਦੇ ਉੱਥੋਂ ਪੈਸੇ ਕਮਾ ਕੇ ਵਾਪਸ ਆਪਣੇ ਦੇਸ਼ ਆ ਜਾਂਦਾ ਸੀ ਇੱਥੇ ਇੱਕ ਜ਼ਮੀਨ ਲੈਂਦੇ ਸੀ ਕੋਠੀ ਪਾਉਂਦੇ ਸੀ ਕੋਈ ਟਰੱਕ ਪਾ ਲੈਂਦਾ ਸੀ ਕੋਈ ਬੱਸ ਇੱਦਾਂ ਪਾਉਂਦੇ ਸੀ ਉਸ ਟਾਈਮ ਤੇ ਉੱਥੋਂ ਦੇ ਲੋਕਾਂ ਨੇ ਬਕਾਇਦਾ ਤੌਰ ਤੇ ਉੱਥੋਂ ਦੇ ਟੂਡ ਨੂੰ ਜਾ ਕੇ ਵਿਰੋਧ ਪ੍ਰਗਟ ਕੀਤਾ ਸੀ ਲਿਖ ਕੇ ਦਿੱਤਾ ਸੀ ਵੀ ਤੁਸੀਂ ਦੇਸ਼ ਦਾ ਉਜੜਾ ਕੀ ਕਰ ਰਹੇ ਹੋ ਤੁਸੀਂ ਸਾਡੀ ਇਕੋਨਮੀ ਇੱਥੋਂ ਲੈ ਕੇ ਤੇ ਆਪਣੇ ਦੇਸ਼ ਜਾ ਰਹੇ ਸਾਡਾ ਦੇਸ਼ ਬਰਬਾਦ ਹੋ ਜਾਊਗਾ ਤੇ ਟਰੂਡੋ ਸਾਹਿਬ ਨੇ ਗੱਲ ਕਹੀ ਸੀ ਵੀ ਸ਼ਾਂਤੀ ਰੱਖੋ ਸ਼ਾਂਤੀ ਸਮਾਂ ਆਉਣ ਦਿਓ ਇਹ ਸਭ ਕੁਝ ਵਿਆਜ ਸਮੇਤ ਵਾਪਸ ਆਏਗਾ ਅੱਜ ਉੱਥੇ ਵਿਆਜ ਸਮੇਤ ਵਾਪਸ ਜਾ ਰਿਹਾ ਵਾ ਕੁਝ ਸਾਡੇ ਸਟੂਡੈਂਟ ਜਾ ਰਹੇ ਤੇ ਰਹਿੰਦਾ ਖੁੰਦਾ ਆਹ ਕਸਰ ਕੱਢਤੀ ਹੈ ਜਿਹੜੀ ਆ ਸਾਡੇ ਗੈਂਗਸਟਰਾਂ ਨੇ ਜੇ ਐਲ ਆਈ ਨੇ ਇਹ ਰਿਪੋਰਟ ਬਾਹਰ ਕੱਢੀ ਆ ਇਹਦਾ ਮਤਲਬ ਕੁਝ ਨਾ ਕੁਝ ਸਕਾਈ ਚ ਹੋਊਗੀ ਅਡਾਨੀ ਕਹਿੰਦਾ ਵੀ ਮੇਰੀ ਤਰੱਕੀ ਦੇ ਪਿੱਛੇ ਦਾ ਬੜਾ ਵੱਡਾ ਹੱਥ ਉਹਨੇ ਆਪਣੀ ਡਾਕਟਰੀ ਛੱਡਤੀ ਇਸ ਕੰਮ ਚ ਲੱਗ ਗਈ ਡਟ ਕੇ ਕੰਮ ਕੀਤਾ ਉਹ ਚਲੋ ਵੱਖਰਾ ਮੈਟਰ ਆ ਲੇਕਿਨ ਤੁਹਾਡੀ ਗੱਲ ਠੀਕ ਆ ਵੀ ਭਾਰਤ ਸਰਕਾਰ ਵੀ ਸੁੱਤੀ ਪਈ ਆ ਸਟੇਟ ਸਰਕਾਰਾਂ ਵੀ ਸੁੱਤੀਆਂ ਪਈਆਂ ਨੇ ਜੇ ਇੰਨਾ ਪੈਸਾ ਬਾਹਰ ਜਾ ਰਿਹਾ ਵਾ ਕੀ ਹੁਣ ਇਹਨਾਂ ਕੋਲੋਂ ਪੈਸੇ ਲੈ ਉਹਨਾਂ ਨੂੰ ਸਰਕਾਰ ਜਾ ਕੇ ਪੁੱਛੂਗੀ ਇੰਨਾ ਹੀ ਪੁੱਛੂਗੀ ਨਹੀਂ ਪੁੱਛਣਾ ਕਿਉਂ ਨੀ ਪੁੱਛਣਾ ਕਿ ਉਹ ਸਰਕਾਰ ਦੇ ਹਿੱਸੇਦਾਰ ਨੂੰ ਸਰਕਾਰ ਨੂੰ ਪੈਸੇ ਦਿੰਦੇ ਆ ਦੋਹੀ ਪਾਸੇ ਦੇ ਕੋਈ ਪੁੱਛਣਾ ਹੁਣ ਤੇ ਜੇ ਹੁੰਦਾ ਕੋਈ ਗਰੀਬ ਤੁਹਾਨੂੰ ਜਾ ਕੇ ਪੁੱਠਾ ਟੰਗਿਆ ਹੋਣਾ ਸੀ ਤੂੰ ਕਿਉਂ ਦੇਤੇ ਬਈ ਬਿਲਕੁਲ ਬਿਲਕੁਲ ਹੁਣ ਜਿਹਨੇ ਕੋਈ ਉਦੋਂ ਆਟੇ ਦਾਲ ਲਈ ਆਪਣੇ ਲੰਗਰ ਚ ਪਾਉਣ ਨੂੰ ਉਥੋਂ ਕੀ ਕਹਿੰਦੇ ਭੇਜਤੇ ਪੈਸੇ ਆਪਣੇ ਅਮਰੀਕਾ ਕੈਨੇਡਾ ਤੋਂ ਉਹਨਾਂ ਨੂੰ ਧੂਈ ਫਿਰਦੇ ਆ ਦਰਸ਼ਨ ਸਿੰਘ ਰੱਖੜਾ ਇਹ ਪਹਿਲਾਂ ਪੈਸੇ ਭੇਜੇ ਤੰਬੂ ਲੈ ਕੇ ਦਿੱਤੇ ਵੀ ਇੱਥੇ ਮੀਂਹ ਪੈਂਦਾ ਵਾ ਰਜ਼ਾਈਆਂ ਲੈ ਕੇ ਦਿੱਤੀਆਂ ਉਹਨੂੰ ਤੇ ਉਹਨੂੰ ਜਿਹੜੇ ਸੀ ਏਅਰਪੋਰਟ ਤੋਂ ਵਾਪਸ ਮੋੜਤਾ ਵੀ ਜਾ ਸਾਡੇ ਨਾਲ ਇੱਕ ਕਮਿਟਮੈਂਟ ਕਰ ਵੀ ਤੂੰ ਧਰਨਾ ਠਾਏ ਹੁੰਦਾ ਮੈਂ ਕਿਵੇਂ ਠਾ ਸਕਦਾ ਵਾ ਕਹਿੰਦੇ ਚਲੋ ਵਾਪਸ ਫਿਰ ਇੱਥੋਂ ਤੇ ਮੁੜ ਕੇ ਜਦੋਂ ਲੋੜ ਪਈ ਤੇ ਉਹਨੂੰ ਬੁਲਾ ਕੇ ਜਿਹੜਾ ਜੀ ਸਭ ਤੋਂ ਵੱਡਾ ਪ੍ਰਵਾਸੀ ਅਵਾਰਡ ਵੀ ਦਿੱਤਾ ਇਹ ਤੇ ਸਾਡੀਆਂ ਸਰਕਾਰਾਂ ਕਰਦੀਆਂ ਤੇ ਸਰਕਾਰਾਂ ਦੇ ਪੱਲੇ ਕੀ ਲੱਗਦਾ ਸਰਕਾਰਾਂ ਬਸ ਕੰਮ ਚਲਾਊਗਾ ਇਸ ਵੇਲੇ ਜੋ ਅਡਾਨੀ ਨੇ ਕਰ ਦਿੱਤਾ ਜਿਹੜਾ ਬੰਦਾ ਵਰਲਡ ਦੇ ਵਿੱਚ ਪਹਿਲੇ ਨੰਬਰ ਤੇ ਚਲਾ ਗਿਆ ਜਦ ਅੱਜ 20 ਮਿੰਟ ਥੱਲੇ ਆ ਗਿਆ ਏਸ਼ੀਆ ਦੇ ਟੋਪਰ ਸੀਗਾ ਉਹ ਏਸ਼ੀਆ ਦੇ ਵਿੱਚ ਵੇਖਿਆ 5ਵਾਂ 6ਵਾਂ ਨੰਬਰ ਦਾ ਆ ਗਿਆ
ਕਿੰਨੀ ਕਮਾਈ ਕੀਤੀ ਹੈ। ਸੰਜੇ ਸਿੰਘ ਨੇ ਠੀਕ ਕਿਹਾ ਜੀ ਕਰਕੇ ਭਾਈ ਇਹਦਾ ਜਿਹੜਾ ਪਾਸਪੋਰਟ ਜ਼ਬਤ ਕਰਦੇ ਪਤਾ ਨੀ ਕਿਹੜੇ ਵੇਲੇ ਇਹਨੇ ਵੀ ਮੇਲ ਚੌਕੀ ਬਣ ਜਾਣਾ ਜੀ, ਪਤਾ ਨੀ ਨੀਰਵ ਮੋਦੀ ਕੋਲੇ ਬਣ ਜਾਣਾ ਜੀ। ਹਾਂ ਨੀਰਵ ਮੋਦੀ ਵਿਜੇ ਮਾਲਿਆ 15 ਬੰਦੇ ਨੇ ਜੀ, ਇੱਕ ਨੀ 15 ਬੰਦੇ ਨੇ ਜਿਹੜੇ ਏਦਾਂ ਸਾਡਾ ਲੁੱਟ ਪੁੱਟ ਕਰਕੇ ਜਿਹੜਾ ਸੀ ਅਰਬਾਂ ਖਰਬਾਂ ਰੁਪਏ ਲੈ ਕੇ ਗਏ ਨੇ। ਹੁਣ ਵੇਖੋ ਇਹਦੀਆਂ ਜਿਹੜੀਆਂ ਕੰਪਨੀਆਂ ਸਾਰੀਆਂ ਸੀ ਸਾਰੀਆਂ ਇਸ ਵੇਲੇ ਜਿਹੜਾ ਸ਼ੇਅਰ ਡਾਊਨ ਜਾ ਰਿਹਾ। ਸਿਰਫ ਦੋ ਨੇ, ਇੱਕ ਅੰਬੂਜਾ ਸੀ ਸੀਪਿੰਡ ਤੇ ਇੱਕ ਏਸੀ ਸੀ। ਇਹ ਦੋ ਕੰਪਨੀਆਂ ਨੇ ਜਿਹੜੀਆਂ ਇਹਨੂੰ ਇਸ ਵੇਲੇ ਬਚਾ ਰਹੀਆਂ, ਬਾਕੀ ਸਾਰੀਆਂ ਦੇ ਸ਼ੇਅਰ ਰੋਜ਼ ਦੇ ਰੋਜ਼ ਡਾਊਨ ਜਾ ਰਹੇ ਨੇ। ਅੰਬੀਜਾ ਖਰੀਦਿਆ, ਅੰਬੂਜਾ ਤੇ ਏ ਸੀ ਸੀ ਜਿਹੜੇ ਸ਼ੇਅਰ ਨੇ ਕਿਸੇ ਵੀ ਬੈਂਕ ਕੋਲ ਕੋਈ ਗਿਰਵੀ ਨੀ ਹੈਗੀ ਜਿਹੜਾ ਇਹਨੂੰ ਬਚਾ ਰਹੇ ਨੇ। ਬਾਕੀ ਸਭ ਗਿਰਵੀ ਰੱਖ ਕੇ ਕਰਜ਼ੇ ਮੋਟੇ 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 ਲਏ ਤੇ ਦੋਣ ਲੈ ਕੌਣ, ਤੁਹਾਨੂੰ ਪਤਾ ਹੋਏਗਾ ਇਹਦਾ ਕੁਛ ਨੀ ਸੀ ਹੁੰਦਾ। 2014 ਤੋਂ ਪਹਿਲਾਂ ਦਿੱਲੀ ਦੇ ਵਿੱਚ 2002 ਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਦਿੱਲੀ ਦੇ ਵਿੱਚ ਉਹ ਮੁਸਲਮਾਨਾਂ ਦਾ ਕਤਲੇਆਮ ਹੁੰਦਾ ਤੇ ਇੱਕ ਮੀਟਿੰਗ ਹੁੰਦੀ ਉੱਥੇ ਦਿੱਲੀ ਦੇ ਵਿੱਚ, ਉਸ ਮੀਟਿੰਗ ਵਿੱਚ ਇਹ ਵੀ ਸ਼ਾਮਿਲ ਹੁੰਦਾ। ਉਦੋਂ ਬਹੁਤ ਛੋਟਾ ਵਪਾਰੀ ਹੁੰਦਾ ਤੇ ਇਹ ਹੁੰਦਾ ਸ਼ਾਮਿਲ, ਤੇ ਉਹ ਜੋ ਸ਼ਾਮਿਲ ਹੋ ਕੇ ਗੱਲਬਾਤ ਚੱਲਦੀ ਹੈ ਤੇ ਸਾਰੇ ਵਪਾਰੀਆਂ ਦੇ ਵੀ ਇਸ ਹਾਲਾਤ ਦੇ ਵਿੱਚ ਅਸੀਂ ਗੁਜਰਾਤ ਚ ਕਿਵੇਂ ਕੰਮ ਕਰ ਸਕਦੇ ਹਾਂ। ਹਾਂ ਬਿਲਕੁਲ ਸਹੀ ਗੱਲ ਹੈ। ਤੇ ਕੱਲਾ ਬੰਦਾ ਉੱਠਿਆ ਸੀ ਕਹਿੰਦਾ ਨਾ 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 ਤੁਸੀਂ ਗਲਤ, ਨਰਿੰਦਰ ਮੋਦੀ ਨਾਲ ਦਾ ਦੁਨੀਆ ਭਰ ਚ ਮੁੱਖ ਮੰਤਰੀ ਨੇ ਪੂਰੀ ਸ਼ਾਂਤੀ ਲਿਆਤੀ ਉੱਥੇ। ਆਪਣਾ ਭਾਸ਼ਣ ਦੇ ਕੇ ਕਹਿੰਦਾ ਉੱਥੇ ਮੈਂ ਕੰਮ ਕਰੂੰਗਾ, ਤੁਹਾਨੂੰ ਕਰਕੇ ਵਿਖਾਊਂਗਾ ਮੈਂ। ਆਪ ਉੱਥੋਂ ਜਹਾਜ਼ ਫੜਿਆ ਤੇ ਵਾਪਸ ਆਇਆ ਤੇ ਅਗਲੇ ਏਅਰਪੋਰਟ ਤੋਂ ਕਿਹਾ ਸੀ ਮੁੱਖ ਮੰਤਰੀ ਸਭ ਤੋਂ ਯਾਦ ਕਰਦੇ ਨੇ। ਉੱਥੋਂ ਜਾਰੀ ਪਈ ਸੀ, ਜਾਰੀ ਪੈਂਦੀ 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 ਕਿੱਥੇ ਪੁੱਜ ਗਈ ਅੱਜ ਵੇਖੋ ਤੁਸੀਂ, ਕਿੰਨੇ ਅਰਬਾਂ ਖਰਬਾਂ ਰੁਪਏ ਤੁਸੀਂ ਪੰਜਾਬ ਇੰਡੀਆ ਦੇ ਜਿਹੜੇ ਤੁਹਾਡੀ ਜੇਬ ਚ ਪਾਈ ਫਿਰਦੇ ਹੋ। ਇਹਨੇ ਦੋ ਕਰਮਚਾਰੀ ਰੱਖੇ ਹੁੰਦੇ ਸੀ, ਇਹਨਾਂ ਦਾ ਕੀ ਜਾਣਾ, ਲੁੱਟਿਆ ਪੁੱਟਿਆ ਦਾ ਨਿਵੇਸ਼ਕ ਜਾਊਗਾ ਜਿਹੜੇ ਬੰਦੇ ਨੇ ਵਿੱਚ ਪੈਸਾ ਪਾਇਆ। ਬਿਲਕੁਲ ਬਿਲਕੁਲ ਬਿਲਕੁਲ, ਜਿਹਨੇ ਦੇਖੋ ਸਭ ਤੋਂ ਸੇਫ, ਮੇਰੀ ਗੱਲ ਸੁਣੋ, ਸਭ ਤੋਂ ਸੇਫ ਮੰਨਦੇ ਸੀ ਸਟੇਟ ਬੈਂਕ ਆਫ ਇੰਡੀਆ ਦਾ ਮਿਊਚਲ ਫੰਡ, ਠੀਕ ਹੈ। ਮੈਨੂੰ ਲੱਗਦਾ ਲੋਕ ਕਢਾਉਣ ਲੱਗ ਪਏ ਉਹਨਾਂ ਦੇ, ਤੇ ਮੈਨੂੰ ਲੱਗਦਾ ਬੈਂਕ ਦੇਖ ਲਓ, ਸਟੇਟ ਬੈਂਕ ਦਾ ਵੀ ਪੱਠਾ ਬਹਿ ਜਾਣਾ, ਬਾਕੀਆਂ ਦਾ ਬਹਿ ਗਿਆ ਫਿਰ ਪ੍ਰਾਈਵੇਟ ਹੀ ਰਹਿ ਜਿਹੜੇ ਇੱਕ ਕੰਮਾਂ ਚ ਲੱਗ ਗਈ। ਜੀ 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 ਜੀ, ਵੇਖੋ 2014 ਦੇ ਵਿੱਚ ਇਹਦੀ 39,000 crore ਦੀ ਪ੍ਰਾਪਰਟੀ ਸੀ, 2018 ਦੇ ਵਿੱਚ 69,000 crore ਹੋਈ, 2020 ਦੇ ਵਿੱਚ ਜਦੋਂ ਕੋਰੋਨਾ ਕਾਲ ਸੀਗਾ ਉਦੋਂ 2,50,000 crore ਸੀ। ਜੀ, ਤੇ 2022 ਦੇ ਵਿੱਚ 11,00,000 crore ਰੁਪਏ ਪ੍ਰਾਪਰਟੀ ਸੇਲ। ਇਹਨੇ ਆਪਣੀ ਇੱਕ ਕਿਤਾਬ ਚ ਲਿਖਿਆ ਕਹਿੰਦਾ ਜੀ ਮੈਂ 2 ਮੁਲਾਜ਼ਮਾਂ ਨਾਲ ਕੰਮ ਸ਼ੁਰੂ ਕੀਤਾ ਸੀ, ਅੱਜ ਮੇਰੇ ਕੋਲ 32,00,000 ਬੰਦੇ ਕੰਮ ਕਰਦੇ। ਕੋਈ ਸਿੱਧੇ ਰੂਪ ਚ ਕਰਦਾ, ਕੋਈ ਅਸਿੱਧੇ ਰੂਪ ਚ ਕਰਦਾ। ਇਹਨੂੰ ਫੈਕਟਰੀਆਂ ਦੇ ਨਾਂ ਕਰਤੀਆਂ ਸਰਕਾਰੀ, ਜਿਹੜੀਆਂ ਸਾਡੀਆਂ ਪੋਰਟ ਸੀ ਉਹ ਦਿੱਤੀਆਂ ਇਹਨੂੰ, ਕੋਇਲ ਦੀਆਂ ਖਾਣਾਂ ਦਿੱਤੀਆਂ ਇਹਨੂੰ, ਸਟੀਲ ਕੋਪੜੀਆਂ ਦਿੱਤੀਆਂ, ਆਸਟ੍ਰੇਲੀਆ ਤੱਕ ਦਵਾਤੀਆਂ, ਆਸਟ੍ਰੇਲੀਆ ਦਵਾਤੀਆਂ, ਸੀਮਿੰਟ ਕੰਟਰੈਕਟਰੀਆਂ ਦਿੱਤੀਆਂ, ਏਅਰਪੋਰਟਾਂ ਦਿੱਤੀਆਂ, ਰੇਲਵੇ ਦਿੱਤੀ, ਉਹਦੇ ਸਟੇਸ਼ਨ ਦਿੱਤੇ, ਬਾਕੀ ਕੀ ਰਹਿ ਗਿਆ? ਦੇਸ਼ ਰਹਿ ਗਿਆ। ਵੇਖੋ ਅਜੇ ਅਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਤਾਬ ਲਿਖੂਗਾ ਤਾਂ ਪਤਾ ਲੱਗੂਗਾ ਕਿ ਸਾਡੇ ਕੋਲ ਇੰਨਾ ਨਾ ਤੇ ਜਾਣਕਾਰੀ ਹੈਗੀ ਹੈ। ਮੈਂ ਜੋ ਮਹਿਸੂਸ ਕਰਦਾ ਪਿਆ ਲੈਵਲ ਤੇ, ਜਿੰਨਾ ਐਸ ਆਮ ਭਾਜਪਾ ਨੇ ਲੁੱਟਿਆ ਨਾ ਦੇਸ਼ ਨੂੰ ਤਰੀਕੇ ਨਾਲ, ਇੰਨਾ ਅੱਜ ਤੱਕ ਕੋਈ ਵੀ ਸਰਕਾਰ ਨਹੀਂ ਲੁੱਟ ਸਕੀ, ਕੋਈ ਵੀ ਲੁੱਟ ਸਕੀ ਇੰਨਾ ਤਰੀਕੇ ਨਾਲ ਲੁੱਟਿਆ, ਲੁੱਟਿਆ ਚੰਬਲ ਦੇ ਡਾਕੂਆਂ ਵਾਂਗੂ, ਚੰਬਲ ਦੇ ਡਾਕੂ ਇਹਨਾਂ ਵੇਖੋ 70 ਸਾਲਾਂ ਚ ਲੁੱਟ ਨੀ, ਹਿਸਾਬ ਤਾਂ ਲਾ ਕੇ ਵੇਖ ਲਓ ਤੁਸੀਂ, ਜਿੰਨੀ ਲੁੱਟ ਇਹਨਾਂ ਨੇ ਇੰਨੀ ਸਮਝ ਕਰ ਦਿੱਤੀ ਸੀ, ਸਾਰਾ ਦੇਸ਼ ਹੀ ਬਰਬਾਦ ਕਰਕੇ ਆ ਗਏ। ਪਰ ਧਰਮ ਦੇ ਨਾਂ ਤੇ ਪੋਲਰਾਈਜੇਸ਼ਨ ਕਰੀ ਜਾਂਦੇ ਨਾ, ਜਿਹੜਾ ਰਾਮ ਮੰਦਿਰ ਬਣਾ ਲਿਆ ਨਾ, ਕਹਿੰਦੇ ਉਹ ਹਰੇਕ ਬੰਦੇ ਦੇ ਦਿਮਾਗ ਚ ਬਸ ਭਾਈ ਰਾਮ ਮੰਦਿਰ ਬਣ ਗਿਆ, ਭਾਵੇਂ ਰੋਟੀ ਮਿਲੇ ਨਾ ਮਿਲੇ, ਧਰਮ ਦੀ ਗੁੜਤੀ ਦੇ ਤੀ ਨਾ, ਧਰਮ ਦੇ ਨਾਂ ਦੀ, ਧਰਮ ਦੇ ਨਾਂ ਤੇ ਕਹਿੰਦੇ ਨਾ, ਜਦੋਂ
ਬੜੇ ਪੁਰਾਣੇ ਵਿਦਵਾਨ ਵੀ ਜਿਹੜੇ ਨੇ ਉਹ ਵੀ ਕਹਿੰਦੇ ਵੀ ਜੇ ਕਿਸੇ ਬੰਦੇ ਨੂੰ ਰੋਲਣਾ ਹੋਵੇ ਤਾਂ ਧਰਮ ਦੇ ਨਾਂ ਦੇ ਉੱਤੇ ਜਿਹੜਾ ਉਹਦੀ ਗੁੱਛੀ ਦੇ ਦਿਓ, ਬਸ ਉਹਦੀ ਕੁੜੀ ਦੇ ਦਿਓ ਉਹਨੂੰ। ਬਿਲਕੁਲ ਬਿਲਕੁਲ, ਦੇਖੋ ਧਰਮ ਦੇ ਨਾਂ ਦੇ ਉੱਤੇ ਕਿਹਾ ਸੀ ਨਾ ਉਦੋਂ ਤੁਹਾਡੇ ਨੇ ਆਪਣੇ ਨੇ ਲੈਲਨ ਨੇ, ਧਰਮ ਇੱਕ ਫੀਮ ਇਹ ਦਿਓ ਦਿਓ ਲੋਕ ਖਦੋਸ਼ ਹੁੰਦੇ ਉਹਦੇ ਵਿੱਚ, ਲੋਕ ਉਹ ਚ ਮਤਲਬ ਹੋਸ਼ ਹੋ ਜਾਂਦੇ ਹਨ, ਬਸ ਧਰਮ ਇਹੋ ਜਿਹੀ ਚੀਜ਼ ਹੈ। ਜਿਹੜਾ ਹਿਟਲਰ ਸੀ ਉਹਨੇ ਕਿਹਾ ਸੀਗਾ ਜਦੋਂ ਤੁਹਾਡੀ ਕੋਈ ਪੇਸ਼ੀ ਜਾਂਦੀ ਉਦੋਂ ਧਰਮ ਨੂੰ ਅੱਗੇ ਲੈ ਆਓ, ਤੇ ਇਹਨਾਂ ਦਾ ਤਾਂ ਦਾਰੋ ਮਦਾਰੀ ਧਰਮ ਦੇ ਉੱਤੇ ਆ। ਲੇਕਿਨ ਜਿਸ ਤਰੀਕੇ ਨਾਲ ਐਤਕੀ ਦੇਸ਼ ਦੇ ਵਿੱਚ 60 ਸੀਟਾਂ ਇਹੋ ਜਿਹੀਆਂ ਲੋਕ ਸਭਾ ਦੀਆਂ ਹੈਗੀਆਂ ਨੇ ਜਿਹਨਾਂ ਨੂੰ ਡੋਮੀਨੇਟ ਬਕਾਇਦਾ ਤੌਰ ਤੇ ਮੁਸਲਿਮ ਕਰਦੇ ਨੇ, ਲੱਗ ਪਏ ਬਿਊਰੇ ਪਾਉਣ ਉੱਥੇ ਇਹਨਾਂ ਨੇ, ਉਹਦੇ ਚ ਬੰਦੇ 5,000 ਦੇ ਕੋਈ ਬੰਦਾ ਲੈ ਕੇ ਤੇ ਉੱਥੇ ਕਰ ਰਹੇ ਉਹਨਾਂ ਦੇ ਵਿੱਚ। ਨਹੀਂ ਜੀ, ਮੋਦੀ ਸਾਹਿਬ ਦੇ ਆਪਣੇ ਬੜੇ ਵੈਲਫੇਅਰ ਨੇ, ਹੁਣ ਉਹਨਾਂ ਦਾ ਦੋਸਤੀ ਪੋਲ ਕਰਕੇ ਹੁਣ ਮੁਸਲਮਾਨਾਂ ਦੇ ਖਿਲਾਫ਼ ਨੀ ਬੋਲਣਾ। ਹੁਣ ਦੇਖ ਲਿਓ ਅੱਗੇ ਸਾਲ ਸਵਾ ਸਾਲ ਤੁਸੀਂ ਕੋਈ ਵੀ ਗਾਈਆਂ ਦਾ ਭਰਿਆ ਟਰੱਕ ਨੀ ਫੜਨਾ ਇਹਨਾਂ ਨੇ, ਕਿਸੇ ਮੁਸਲਮਾਨ ਦੀ ਕੁੱਟਮਾਰ ਨੀ ਹੋਣੀ, ਕਿਸੇ ਦੀ ਰਸੋਈ ਨੀ ਫਰੋਲਣੀ ਇਹਨਾਂ ਨੇ। ਜਿਵੇਂ ਪਹਿਲਾਂ ਤੁਸੀਂ ਦੇਖੋ ਵੀ ਆ ਨੂੰਹ ਇਲਾਕਾ ਜਿਹੜਾ ਮੇਵਾਤ ਦਾ ਹਰਿਆਣੇ ਚ ਦੇਖੋ ਕਿਵੇਂ ਲੋਕਾਂ ਦੀਆਂ ਇਹਨਾਂ ਨੇ ਪਤੀਲੇ ਫਰੋਲੇ ਜਾ ਰਿਹਾ ਕੇ, ਤੇ ਉਹ ਨਿਕਲਿਆ ਕੀ ਕਹਿੰਦੇ ਬੱਕਰੇ ਦਾ ਕੱਟੇ ਦਾ ਮਾਸ ਤੇ ਘੁੱਟ ਘੁੱਟ ਕੇ ਉਹ ਪਿੱਛੂ ਖਾਣ ਕੇ ਕਿਹੜਾ ਸੀਗਾ ਉਹਦੀ ਲੰਬ ਠਾਤੀ ਮਾਰਤਾ ਵਿਚਾਰਾ। ਬਿਲਕੁਲ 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 ਠੀਕ ਹੈ, ਬਿਲਕੁਲ ਠੀਕ ਹੈ। ਹਾਂਜੀ ਹਾਂਜੀ, ਤੇ ਪੱਟੀ ਸਾਹਿਬ ਤੁਸੀਂ ਗਰੇਵਾਲ ਸਾਹਿਬ ਦੀ ਗੱਲ ਕੀਤੀ ਸੀ, ਉਹ ਲੁਧਿਆਣੇ ਵਾਲਾ ਹੈ ਤਾਂ ਵੈਸੇ ਮਲੋਟ ਦਾ DSP ਸਿੱਖੋ ਹੈ ਜਿਹੜਾ ਮਲੋਟ ਦੇ ਰਹਿਣ ਵਾਲੇ ਹੁਣ ਲੁਧਿਆਣੇ ਰਹਿਣ ਲੱਗ ਪਿਆ, ਉਹਨੇ ਹੋਰ ਹੀ ਸੱਪ ਕੱਢਦਾ ਜਾਂਦੇ ਤਾਂ ਆਪ ਚਿੱਤੇ ਦਾ ਵਪਾਰੀ ਹੈ। ਵੇਖੋ ਉਹਦੀ ਇੱਕ ਬਾਈਟ ਬਕਾਇਦਾ ਤੌਰ ਤੇ ਹੈਗੀ, ਉਹਨੇ ਕਿਸੇ YouTube ਚੈਨਲ ਨਾਲ ਗੱਲ ਕਰਨੇ ਕਹੀ ਹੈ, ਉਹਨੇ ਕਿਹਾ ਅਫਸੋਸ ਹੁੰਦਾ ਯਾਰ ਜਿਹੜੇ ਲੋਕ ਅੱਜ ਨਸ਼ਿਆਂ ਨੂੰ ਖਤਮ ਕਰਨ ਦੀ ਲੰਬੜਦਾਰੀ ਕਰ ਰਹੇ ਆ ਉਹ ਸਾਡੀ ਅਗਵਾਈ ਕਰ ਰਹੇ ਵੀ ਨਸ਼ੇ ਬੰਦ ਹੋਣੇ ਚਾਹੀਦੇ। ਉਹਨੇ ਬਕਾਇਦਾ ਤੌਰ ਤੇ ਅਮਰਜੀਤ ਸਿੰਘ ਚਾਵਲਾ ਦਾ ਨਾਂ ਲੈ ਕੇ ਉਸ ਬਾਈਟ ਚ ਇੰਨੀ ਗੱਲ ਕਹੀ ਆ ਵੀ ਜਿੰਨੇ ਇਹਨੇ ਆਨੰਦਪੁਰ ਸਾਹਿਬ ਦੇ ਉਸ ਪਵਿੱਤਰ ਧਰਤੀ ਦੇ ਇਲਾਕੇ ਚ ਨਸ਼ੇ ਵਗਾਏ ਉਹਨੇ ਕਿਸੇ ਨੇ ਵਗਾਏ ਅਕਾਲੀ ਸਰਕਾਰ ਦੇ ਟਾਈਮ ਦੇ ਵਿੱਚ। ਤੇ ਨਾਲ ਇਹ ਵੀ ਕਿਹਾ ਵੀ ਉੱਥੇ ਉਹ ਜਨਾਨੀ ਵੀ ਰੱਖੀਆਂ ਸਾਨੂੰ ਨੀ ਪਤਾ ਰੱਖੀ ਨਹੀਂ ਰੱਖੀਆਂ, ਉਹ ਕਹਿ ਰਹੇ ਨੇ ਉਹ ਕਹਿੰਦਾ ਵੀ ਕਿਸੇ ਪੱਤਰਕਾਰ ਨੂੰ ਕੋਈ ਡਰ ਹੋਊਗਾ, ਮੈਂ ਸਮਾਜ ਸਿੰਘ ਮੈਨੂੰ ਕੋਈ ਡਰ ਨੀ, ਮੇਰੇ ਤੇ ਪਰਚਾ ਕਲਾ ਕਰਾ ਦੇ ਮੈਨੂੰ ਕੋਈ ਪਰਵਾਹ ਨੀ ਹੈ। ਬਿਲਕੁਲ ਬ੍ਰੇਕਾਂ ਖੋਲੀਆਂ ਆਪਣੀਆਂ। ਤੇ ਬਾਕੀ ਵੇਖੋ ਗੱਲ ਤੁਸੀਂ ਆ ਪਿਛਲੇ ਦਿਨ ਆਪਾਂ ਖਬਰ ਵੀ ਸਾਂਝੀ ਕੀਤੀ ਸੀ, ਮਾਝੇ ਦਾ ਇੱਕ ਮੰਤਰੀ ਆ ਸਟੇਜ ਤੇ ਖਲੋ ਕੇ ਨਸ਼ਿਆਂ ਨੂੰ ਬੰਦ ਕਰਾਉਣ ਦੀ ਗੱਲ ਕਰਦਾ ਤੇ ਬਕਾਇਦਾ ਤੌਰ ਤੇ ਆਪਣੇ ਮੁੰਡੇ ਦੇ ਵਿਆਹ ਦੀ ਲੋਹੜੀ ਵੰਡੀ ਤੇ ਸ਼ਰਾਬ ਪਈ ਹੈ ਬੋਤਲ ਅੱਗੇ, ਤੇ ਨਾਲ ਉੱਤੇ ਮਾਝੇ ਦਾ ਇੱਕ ਵੱਡਾ ਅਕਾਲੀ ਆਗੂ ਤੇ ਨਾਲ ਉਹ ਬੈਠਾ ਉੱਥੇ। ਚਲੋ ਸ਼ਰਾਬ ਤਾਂ ਲਸੰਸੀ ਆ ਨਾ ਜੀ, ਯਾਰ ਦੇਖੋ ਜਿਹੜਾ ਜੁਡੀਸ਼ਰੀ ਆ ਨਾ ਉਹ ਆਮ ਲੋਕਾਂ ਦੇ ਟੁੱਟੀ ਰਹਿੰਦੀ ਆ, ਉਹਨਾਂ ਸਾਰੇ ਸੈਸ਼ਨ ਜਦ ਸੱਦੇ ਆਪਣੇ ਕੋਲੇ ਕਹਿੰਦੇ ਆਪਾਂ ਨੂੰ ਸਮਾਜ ਵਾਸਤੇ ਕਰੀਏ ਯਾਰ, ਦੱਸੋ ਕੀ ਕਰੀਏ। ਗੱਲਬਾਤ ਚੱਲੀ ਵੀ ਨਸ਼ਿਆਂ ਦੇ ਉੱਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਜਿਹੜੇ ਉਹ ਸੈਮੀਨਾਰ ਕਰੋਗੇ ਜੀ, ਪ੍ਰਸ਼ਾਸਨ ਨਾਲ ਮਿਲ ਕੇ ਉਹਦੀ ਅਗਵਾਈ ਜਿਹੜਾ ਵਾ ਸੈਸ਼ਨ ਜੱਜ ਕਰੂਗਾ, ਮੈਨੂੰ ਬੁਲਾਓਗੇ ਤੇ ਮੈਂ ਵੀ ਕਿਹਾ ਜੀ ਉਹਨਾਂ ਸ਼ੁਰੂ ਕੀਤਾ ਕੰਮ, ਉਹ ਅੰਮ੍ਰਿਤਸਰ ਆ ਕੇ ਅੱਧਾ ਘੰਟਾ ਬੋਲਦੇ ਰਹੇ ਤੇ ਮੈਂ ਕਿਹਾ ਜੀ ਮੇਰਾ ਲਾਸਟ ਇੱਕ ਸਵਾਲ ਹੋਣਾ ਜਿਹਦਾ ਕੋਈ ਜਵਾਬ ਹੋਵੇ, ਇੱਕੋ ਹੀ ਸਵਾਲ ਉਹਨੇ ਕੀਤਾ ਜੀ, ਮੈਂ ਕਿਹਾ ਨਸ਼ਿਆਂ ਦੀ ਗੱਲ ਕਰਦੇ ਹਾਂ ਚੰਗੀ ਗੱਲ ਜੁਡੀਸ਼ਰੀ ਅੱਗੇ ਆਈ ਹੈ, ਇੱਕ ਤਾਂ ਲੋਕਾਂ ਤੁਹਾਨੂੰ ਫੀਡਬੈਕ ਮਿਲੂਗੀ ਵੀ ਹੋ ਕੀ ਰਿਹਾ, ਤੁਹਾਨੂੰ ਫੈਸਲੇ ਕਰਨ ਦੇ ਵਿੱਚ ਵੀ ਮਦਦ ਮਿਲੇਗੀ ਉਹਦੇ ਵਿੱਚ, ਦੂਸਰੀ ਜੀ ਲੋਕਾਂ ਦੇ ਤਾਂ ਤੁਹਾਡਾ ਆਪਸੀ ਨੇੜਤਾ ਵਧੇਗੀ, ਇਹ ਸਾਡਾ ਡੈਮੋਕਰੇਸੀ ਹੈ ਟੁੱਟੇ ਨੀ ਹੋਣੀ ਚਾਹੀਦੀ। ਤੀਸਰੀ ਚੀਜ਼ ਮੈਨੂੰ ਇਹ ਗੱਲ ਦੱਸ ਦਿਓ ਜੀ ਕਿ ਨਸ਼ੇ ਤੁਸੀਂ ਬੰਦ ਕਰਨ ਦੀ ਗੱਲ ਕਰਦੇ ਹੋ ਤੇ ਜਿਹੜੀ ਸਰਕਾਰ 1978 ਦੇ ਵਿੱਚ 55 ਕਰੋੜ ਦੀ ਸ਼ਰਾਬ ਵੇਚਦੀ ਸੀ ਅੱਜ 5,000 ਦੀ ਵੇਚਦੀ ਆ, ਉਹ ਬੰਦ ਕਰਾਓਗੇ? ਉਹਨਾਂ ਕੋਲ ਕੋਈ ਜਵਾਬ ਨੀ ਸੀ, ਉਹਨਾਂ ਕੋਲ ਸੈਕਿੰਡ ਚੁੱਪ ਕਰਨ ਤੋਂ ਬਾਅਦ ਮੈਨੂੰ ਕਹਿੰਦੇ ਸਰਦਾਰ ਜੀ ਇਹਦਾ ਜਵਾਬ ਤੁਹਾਨੂੰ ਹੁਣ ਨੀ ਮੈਂ ਦੇ ਸਕਦਾ, ਤੇ ਮੈਂ ਕਿਹਾ 6 ਮਹੀਨੇ ਬਾਅਦ ਇਹਦਾ ਫਾਇਦਾ ਕੁਣੀ ਤੁਸੀਂ ਟੈਰੋ ਜਨਾ ਮੁੜ ਕੇ ਜੀ।
इस करके नशे की जी गल करते उन्हें वाकई तुहाडी गल भी नशे जिहड़े आ साडे हिंदुस्तान की एक कह दिए सहारक बने पए ने इस वेले ते दूजे पास जिहड़े पींदे ने उन्हां दे घर बर्बाद हो रहे ਸੁਰੰਗਾਂ ਰਾਹੀ ਤਾਰਾਂ ਦੇ ਥੱਲੋਂ ਆਈ ਜਾਂਦਾ ਹੈ ਇਧਰੋਂ ਪਾਣੀ ਚੋਂ ਆਈ ਜਾਂਦਾ ਜੀ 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 ਇਹ ਖੜੂ ਪਤਾ ਨੀ ਕਿੱਥੇ ਕੰਮ ਖੜਨਾ ਕਿੱਥੇ ਜੀ ਖੜਨਾ ਖੁੜਨਾ ਕਿਤੇ ਨੀ ਵੇਖੋ ਅੱਜ ਵੀ ਫਿਰ ਗੱਲ ਕਰਦੇ ਆ ਜੇ ਪੁਲਿਸ ਚਾਹੇ ਪੁਲਿਸ ਇਮਾਨਦਾਰੀ ਨਾਲ ਕੰਮ ਕਰੇ ਤੇ ਕੋਈ ਨਸ਼ਾ ਨਹੀਂ ਵਿਕ ਸਕਦਾ ਸਭ ਕੁਛ ਪਤਾ ਹੁੰਦਾ ਇਹਨਾਂ ਨੂੰ ਕਿੱਥੋਂ ਆ ਰਿਹਾ ਕਿਵੇਂ ਜਾ ਰਿਹਾ ਕੌਣ ਲਿਆ ਰਿਹਾ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਜੀ ਜੀ ਮੈਂ ਉਦੋਂ ਡੀ ਜੀ ਪੀ ਸਾਹਿਬ ਦੇ ਕੱਲ ਮੇਰੀ ਗੱਲ ਹੋਈ ਸੀ ਮੈਂ ਕਿਹਾ ਜੀ ਮੈਂ ਕਿਹਾ ਤੁਸੀਂ ਇੱਥੇ ਏਸ ਪੀ ਰਹੇ ਹੋ ਸਾਨੂੰ ਪਤਾ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ ਥੱਲੇ ਨਹੀਂ ਹੈ ਕਿ ਬੰਦੇ ਕਹਿੰਦਾ ਮੈਨੂੰ ਪਤਾ ਇਸ ਗੱਲ ਦਾ ਲੇਕਿਨ ਕਈ ਮਜਬੂਰੀਆਂ ਹੁੰਦੀਆਂ ਮੈਂ ਕਿਹਾ ਅੱਜ ਪੋਲੀਟੀਕਲ ਇੰਟਰਫੀਸ ਪੁਲਿਸ ਤੋਂ ਬੰਦ ਕਰ ਦਿਓ ਤੇ ਜਿਹੜਾ ਵੀ ਪੁਲਿਸ ਵਾਲਾ ਫੜਿਆ ਜਾਂਦਾ ਤੇ ਉਹਨੂੰ ਪਹਿਲੀ ਗੱਲ ਡਿਸਮਿਸ ਨਾਲ ਜੇਲ੍ਹ ਭੇਜ ਦਿਓ ਦਸ ਕੁ ਬੰਦੇ ਕਰੋ ਬਾਕੀ ਸਿੱਧੇ ਹੋ ਜਾਣਗੇ ਲੇਕਿਨ ਪੋਲੀਟੀਕਲ ਅਫੇਅਰ ਚ ਇੰਨੀ ਕਹਿੰਦੀ ਹੈਗੀ ਹੈ ਵੀ ਇਸ ਕੰਮ ਨੂੰ ਅੰਜਾਮ ਨਹੀਂ ਦਿੱਤਾ ਜਾ ਸਕਦਾ ਜੀ ਤੇ ਸਨੇਹ ਦੇ ਲਈਏ ਜੀ ਦੋ ਕੁ ਪੱਟੀ ਸਾਹਿਬ ਦਿਓ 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 जवाब पर ज्वेलरी कितों लेनी है फिकर ना करो जिथे लोग सूट देख दे रह जानगे उथे गहने दे डिजाइन दी भी तारीफ कीते बिना रहनगे नहीं क्योंकि एसी ज्वेलर्स कैंट वालेयां दे कोल है 22 कैरेट दे सोने दे गहने औरतां मर्दां बच्चियां दे वन सवन्ने गहनियां दी बेशुमार ते लेटेस्ट वैरायटी इन्हां दे शोरूम च सोने चांदी हीरियां दे गहने भरे रहंदे ने जिथे है कुंदन सैट जड़ाऊ सैट पोलकी सैट हीरे जड़े सैट लाइट वेट नैकलैस चेन कड़े चूड़ियां नगा वालियां सोहणियां सोहणियां चुमके वालियां ते होर बथेरा कुछ एसी ज्वेलर शटल विच हर हफ्ते नवी शिपमेंट आउंदी है तुहाडे पसंद दे तुहाडे साइज मुताबिक गहने दो हफ्तियां विच तैयार करवा के दिंदे हन ते रिपेयर भी करदे हन 24 कैरेट सोने दे बिस्कुट खरीद अते वेच सकदे हो 100% प्योर गारंटी वाले गहने लैण लई पहुंचो 25416 100 फुट एवेन्यू साउथ ईस्ट कैंट जिथे तुहानू फ्री कॉफी फ्री फैक्स सर्विस फ्री ट्रक पार्किंग रोटी ठेका लॉन्ड्री शावर ते ट्रकां दा होर भी सामान आसानी नाल मिलेगा हुणे कॉल करो 360-652-6066 यानी 360-652-6066 ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ ਸੈਕਿੰਡ ਲੋਕੇਸ਼ਨ ਲਾਸਟ ਹਿੱਲ ਟ੍ਰੈਵਲ ਸੈਂਟਰ 14814 ਐਲੋਮ ਸਟਰੀਟ ਲਾਸਟ ਹਿੱਲਸ ਫੋਨ ਨੰਬਰ 661-797-2354 ਵਿਦੇਸ਼ਾਂ ਚ ਵਸਣ ਵਾਲੇ ਪੰਜਾਬੀਆਂ ਦੇ ਲਈ ਸੁਨਹਿਰੀ ਮੌਕਾ ਲੈ ਕੇ ਆਈ ਆ ਪੰਜਾਬ ਦੀ ਬਹੁਤ ਹੀ ਵੱਡੀ ਰੀਅਲ ਅਸਟੇਟ ਕੰਪਨੀ DH ਰੀਅਲ ਅਸਟੇਟ ਬਹੁਤ ਹੀ ਨਾਮਵਰ ਕੰਪਨੀ ਤੁਹਾਨੂੰ ਮੌਕਾ ਪ੍ਰਦਾਨ ਕਰਦੀ ਹੈ ਕਿ ਬਿਨਾਂ ਪੰਜਾਬ ਗਏ ਤੁਸੀਂ ਹੁਣ ਆਪਣੀ ਜ਼ਮੀਨ ਵੇਚ ਸਕੋਗੇ ਜਾਂ ਫਿਰ ਆਪਣੀ ਪਸੰਦੀ ਦੀ ਜ਼ਮੀਨ ਖਰੀਦ ਸਕੋਗੇ ਕਿਸੇ ਵੀ ਤਰ੍ਹਾਂ ਦੀ ਕੋਠੀ ਫਲੈਟ ਪਲਾਟ ਜਾਂ ਫਿਰ ਕਮਰਸ਼ੀਅਲ ਜਾਂ ਐਗਰੀਕਲਚਰ ਲੈਂਡ ਲੈਣੀ ਹੋਵੇ ਤਾਂ DH ਰੀਅਲ ਅਸਟੇਟ ਨਾਲ ਸੰਪਰਕ ਕਰੋ ਤੁਹਾਨੂੰ ਪੰਜਾਬ ਜਾਣ ਦੀ ਲੋੜ ਨਹੀਂ ਸੌਦਾ ਬੈਠੇ ਬਿਠਾਏ ਇੱਥੇ ਹੀ ਕਰਾ ਕੇ ਤੇ ਇੱਥੇ ਹੀ ਪੈਸੇ ਪਹੁੰਚਦੇ ਕਰ ਦਿੰਦੇ ਨੇ ਨੰਬਰ ਹੈ DH ਰੀਅਲ ਅਸਟੇਟ ਦਾ 9775-07-58+91 ਇੰਡੀਆ ਦਾ ਕੋਡ ਲਾਉਣਾ ਵਟਸਐਪ ਤੇ ਜਾਂ ਫਿਰ ਡਾਇਰੈਕਟ ਕਾਲ ਕਰ ਲੈਣੀ ਹੈ 9775-07-58 DH ਰੀਅਲ ਅਸਟੇਟ ਇਹਨਾਂ ਦਾ ਸਲੋਗਨ ਹੈ ਪੰਜਾਬ ਵਿੱਚ ਬੇਫਿਕਰੇ ਹੋ ਕੇ ਹੁਣ ਖਰੀਦੋ ਜ਼ਮੀਨ ਪਲਾਟ ਕੋਠੀ ਜਾਂ ਫਿਰ ਫਲੈਟ ट्रकिंग वाले वीरो ध्यान नाल सुनो ट्रक जिद्दां दा भी चलाउंदे हो मैनुअल जां ऑटोमैटिक क्विक ट्रक ल्यूब चेते आही ना रखियो ट्रक दी बढ़िया सर्विस लई क्विक ट्रक ल्यूब लो जी तीजी लोकेशन भी खोलती है एग्जिट 579 फ्रॉम हाईवे 401 इन नापनी आहो जी कोई अपॉइंटमेंट नहीं ड्राइव थ्रू फैसिलिटी एग्जिट 579 फ्रॉम हाईवे 401 इन नापनी क्विक ट्रक ल्यूब द वन स्टॉप शॉप 519-622-0660 जां quicktrucklube.com QTL बिकॉज़ वी केयर स्टेट लाइन ट्रक एंड ट्रेलर वर्जीनिया स्टेट लाइन ते लेके आए ने ट्रक एंड ट्रेलर रिपेयर शॉप इंटरस्टेट 81 दे एग्जिट 323 ऑपोजिट फ्लाइंग जे ट्रक शॉप जिथे ट्रकां दी हर तरह दी तसल्ली बख्श मरम्मत कीती जांदी है इस दे नाल ही पार्किंग ते ऑफिस स्पेस भी है उपलब्ध पूरी रात हफ्तावार जां महीनावार पार्किंग अते ट्रक रिपेयर लई जरूर आओ वधेरे जानकारी लई संपर्क करो
9868126000050। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਅਤੇ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ। ਪੱਟੀ ਸਾਹਿਬ, ਇੱਕ ਵੀਡੀਓ ਦੋ ਤਿੰਨ ਦਿਨਾਂ ਦੀ ਬੜੀ ਵਾਇਰਲ ਹੋ ਰਹੀ ਹੈ, ਮਨ ਬੜਾ ਵਿਚਲਿਤ ਕਰਦੀ ਹੈ। ਇੱਕ ਬੱਚੇ ਨੂੰ ਬੰਦਾ ਕੁੱਟ ਰਿਹਾ, ਦੇਖੋ ਮੋਬਾਈਲ ਹਰ ਕੋਲ ਹੈ, ਮੋਬਾਈਲ ਦੀ ਕਰਾਮਾਤ ਹੋਈ, ਕਿਸੇ ਨੇ ਦੂਰ ਦੁਰਾਡੇ ਤੋਂ ਵੀਡੀਓ ਕੁੱਟਦੇ ਦੀ ਬਣਾ ਲਈ। ਕਿੱਥੋਂ ਦੀ ਘਟਨਾ ਜੀ, ਕੀ ਅਪਡੇਟ? ਇਹ ਘਟਨਾ ਮਲੇਰਕੋਟਲੇ ਦੀ ਹੈ ਜੀ। ਮਲੇਰਕੋਟਲੇ ਦੇ ਵਿੱਚ ਇੱਕ ਸਕੂਲ ਦੇ ਵਿੱਚ ਬੱਚੇ ਬਾਂਦਰ ਕਿੱਲਾ ਖੇਡਦੇ ਸੀ ਜੀ, ਇੱਕ ਖੇਡ। ਉਹਦੇ ਵਿੱਚ ਇਹ ਜਿਹੜਾ ਬੱਚਾ ਵਾ, ਇਹ ਬੱਚਾ ਆਪਣੀ ਨਾਨੀ ਕੋਲ ਰਹਿੰਦਾ ਤੇ ਇਹ ਇੱਥੇ ਪੜ੍ਹਦਾ ਨਾਨੀ ਕੋਲ ਜੀ, ਦਲਿਤ ਬੱਚਾ ਵਾ। ਇਹ ਖੇਡਦਿਆਂ ਖੇਡਦਿਆਂ ਇਹਦੀ ਜੁੱਤੀ ਜਿਹੜੀ ਸੀ ਮਗਰਲੇ ਪਾਸੇ ਕੰਧ ਤੋਂ ਪਰਲੇ ਪਾਸੇ ਜਿਹੜੀ ਸੀ ਉਹ ਜਾ ਕੇ ਖੇਤ 'ਚ ਡਿੱਗਦੀ ਜੀ। ਜਦੋਂ ਇਹ ਜੁੱਤੀ ਲੈਣ ਗਿਆ ਉੱਥੇ, ਤੇ ਉੱਥੇ ਜਿਹੜਾ ਕਿਸਾਨ ਸੀ, ਉੱਥੇ ਠੇਕੇਦਾਰ ਸੀਗਾ, ਉਹਨੇ ਕਿਹਾ ਤੂੰ ਮੇਰੀ ਕਣਕ 'ਚ ਵੜਿਆ ਕਿਹਨੂੰ ਪੁੱਛ ਕੇ ਆਉਂਦਾ? ਕਹਿੰਦਾ ਜੀ ਮੇਰੀ ਜੁੱਤੀ ਡਿੱਗੀ, ਖੇਡਦੇ ਖੇਡਦੇ ਮੈਂ ਤਦ ਆਇਆ। ਉਹਦੇ ਕੋਲ ਡੰਡਾ ਸੀ, ਉਹਨੇ ਫਿਰ ਜਿੱਦਾਂ ਕੁੱਟਿਆ, ਉਹ ਬੜੀ ਬੇਰਹਿਮੀ ਨਾਲ ਕੁੱਟਿਆ, ਬੜਾ ਉਹਦੀਆਂ ਆਵਾਜ਼ਾਂ ਸੁਣ ਕੇ ਉਹਦੀ ਨਾਨੀ ਆਈ ਉਹਨੂੰ ਛੁਡਾਉਣ ਵਾਸਤੇ, ਉਹਦੇ ਨਾਨੀ ਨੂੰ ਕੁੱਟਿਆ। ਅੱਛਾ, ਕਿਸੇ ਨੇ ਫਿਰ ਦੂਰੋਂ ਵੀਡੀਓ ਬਣਾ ਲਈ ਤੇ ਵਾਇਰਲ ਕਰ ਦਿੱਤੀ। ਪਹਿਲਾਂ ਉੱਥੋਂ ਦਾ SHO ਜਿਹੜਾ ਥਾਣੇ ਦਾ ਸੀ, ਉਹ ਕਹਿੰਦਾ ਜੀ ਸਾਡੇ ਕੋਲ ਕੋਈ ਸ਼ਿਕਾਇਤ ਨੀ ਆਈ। ਸ਼ਿਕਾਇਤ ਗਰੀਬ ਜਨ ਨੇ ਕੀ ਕਰਨੀ ਸੀ? ਲੇਕਿਨ ਜਦੋਂ ਵੀਡੀਓ ਵਾਇਰਲ ਹੋ ਗਈ, ਉਹ ਡਾਕਟਰ ਰਵਨੀਤ ਕੌਰ ਜਿਹੜੀ ਹੈਗੀ ਉੱਥੇ SSP ਉਹਦੇ ਕੋਲ ਪੁੱਜ ਗਈ ਜੀ। ਉਹਨੇ SHO ਨੂੰ ਕਿਹਾ, ਅਵਨੀਤ ਕੌਰ ਓਲੰਪੀਅਨ ਜਿਹੜੇ ਉਹਨੇ ਇਮੀਡੀਏਟਲੀ SHO ਨੂੰ ਕਿਹਾ ਵੀ ਵੇਟ ਕਰਨ ਦੀ ਲੋੜ ਨੀ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਇਮੀਡੀਏਟਲੀ ਮੁਕੱਦਮਾ ਦਰਜ ਕੀਤਾ ਜਾਂਦਾ ਜੀ। ਹੁਣ ਉਹ ਜਿਹੜਾ ਬੰਦਾ ਵਾ, ਉਹ ਬੇਸਿਕਲੀ ਜ਼ਮੀਨ ਉਹਦੀ ਆਪਣੀ ਨੀ ਹੈਗੀ। ਉਹ ਪਿੰਡ ਦੇ ਜਿਹੜੇ ਕੋਈ ਸਰਦਾਰ ਹੋਣਗੇ, ਉਹਨਾਂ ਕੋਲ ਜ਼ਮੀਨ ਠੇਕੇ ਤੇ ਲੈ ਕੇ ਵਾਹੁੰਦਾ ਵਾ ਜੀ। ਹੁਣ ਉਹ ਬੰਦੇ ਦੇ ਉੱਤੇ ਬਕਾਇਦਾ ਤੌਰ ਤੇ ਪੁਲਿਸ ਨੇ ਪਰਚਾ ਵੀ ਕਰਤਾ, ST ਲਾਤਾ, ਤੇ ਅਵਨੀਤ ਕੌਰ ਨੇ ਬਿਆਨ ਵੀ ਦਿੱਤਾ ਇਹਦੇ ਬਾਰੇ ਚ ਕਿ ਅਸੀਂ ਤੁਰੰਤ ਕਾਰਵਾਈ ਕੀਤੀ ਤੇ ਬੰਦਾ ਵੀ ਗ੍ਰਿਫਤਾਰ ਕਰ ਲਿਆ ਵਾ। ਇਸ ਕੰਮ ਨੂੰ ਅਵਨੀਤ ਬਹੁਤ ਤਕੜੀ ਹੈ ਜੀ ਕਈ ਗੱਲਾਂ ਚ। ਚਲੋ, ਨਸ਼ਾ ਪੱਤਾ, ਨਸ਼ੇ ਕੰਨੀ ਉਹ ਬੜਾ ਮਾੜਾ ਹਾਲ ਸੀ ਮਲੇਰਕੋਟ ਦੇ, ਆਪ ਤੁਰੀ ਫਿਰਦੀ ਆ ਗਲੀਆਂ ਦੇ ਵਿੱਚ। ਇਹਦੀ ਤੁਹਾਨੂੰ ਪਤਾ ਬਦਲੀ ਕਰਾਈ ਸੀ ਫਰੀਦਕੋਟ ਤੋਂ। ਹਾਂਜੀ ਹਾਂਜੀ, ਇਹ ਉਹੀ ਕੁੜੀ ਆ ਬਦਲੀ ਦੇ, ਤੁਹਾਡੇ ਫਾਦਰ ਵੀ ਕਰਾਉਣ ਨੂੰ ਫਿਰਦੇ ਅਗਲੇ। ਹਾਂ, ਉਹ ਵੀ ਕਰਾਉਣ ਨੂੰ, ਭੁਪਿੰਦਰ ਸਿੰਘ ਦੀ ਉਹ ਵੀ ਕਰਾਉਣ ਨੂੰ ਫਿਰਦੇ ਆ। ਭੁਪਿੰਦਰ ਸਿੰਘ ਦੀ ਜਿੱਦੋਂ ਦੀ ਤੁਰਿਆ ਫਿਰਦਾ, ਉਹ ਵੀ ਮੋਟਰ ਫੜ ਕੇ ਕੱਲਾ ਤੁਰਿਆ ਫਿਰਦਾ, ਕਿੱਥੇ ਕੀ ਗੁੰਦਾ। ਹਾਂ, ਉਹ ਵੀ ਵੱਟ ਕੱਢੀ ਆਉਂਦਾ, ਫਿਰ ਉਹ ਹਜ਼ਮ ਨਹੀਂ ਨਾ ਆਉਂਦੇ ਇਹਨਾਂ ਨੂੰ, ਇਹੋ ਜਿਹੇ ਬੰਦੇ। ਹਾਂਜੀ, ਹਾਂ, ਆਹ ਗੱਲ ਹੈ। ਤੇ ਇਸ ਕਰਕੇ ਦੇਖ ਲਓ ਮੁਕੱਦਮਾ ਦਰਜ ਹੋ ਗਿਆ, ਤੁਣ ਐਸਪੀ ਐਕਟਿਵ ਲੱਗ ਗਿਆ, ਨਾਲ ਜਿਹੜਾ ਬੱਚਿਆਂ ਦਾ ਐਕਟਿਵ ਵੀ ਲੱਗ ਗਿਆ, ਬਸ ਹਰੇ ਐਕਟ ਲੱਗ ਗਿਆ। ਉਹਦੀ ਦਾਨੀ ਨੇ ਵੀ ਇਹ ਗੱਲ ਕਹੀ ਵੀ ਮੈਂ ਵੀ ਛਡਾਉਣ ਗਈ ਸੀ, ਮੈਨੂੰ ਸਰੀਰ ਗਾਲਾਂ ਵੀ ਕੱਢੀਆਂ ਗਈਆਂ। ਹਾਂ, ਸੁਣਦੀਆਂ ਗਾਲਾਂ ਉਹ। ਹਾਂਜੀ ਹਾਂਜੀ, ਤੇ ਇਸ ਕਰਕੇ ਜਿਹੜਾ ਹੁਣ ਪਰਚਾ ਦਰਜ ਹੋ ਗਿਆ। ਪਰ ਮੰਦਭਾਗੀ ਖ਼ਬਰ ਹੈ ਵੀ ਇੱਕ ਬੱਚਾ ਵਾ, ਜੇ ਤੈਨੂੰ ਇਤਰਾਜ, ਤੂੰ ਉਦਾਂ ਕਹਿੰਦੇ ਬੱਚੇ ਮੁੜਕੇ ਨਾਲ ਕਣਕ ਖਰਾਬ ਹੁੰਦੀ, ਮੁੜਕੇ ਨੇ ਇੱਥੇ ਆਈ ਤੂੰ ਕੋਈ ਗੱਲ ਨੀ, ਤੂੰ ਠੀਕ ਹੈ ਕੋਈ ਗੱਲ ਨੀ। ਪਹਿਲੀ ਗੱਲ, ਕਣਕ ਦਾ ਵਿਗੜ ਕੇ ਚੱਲਿਆ ਉੱਥੇ, ਕਣਕ ਦਾ ਤਾਂ ਕੀ ਵਿਗੜਦਾ। ਚਲੋ, ਜੇ ਬੱਚੇ ਖੇਡਦੇ ਆ ਤਾਂ ਰੋਕ ਦਿਓ ਭਾਈ, ਤਾਰ ਲਾ ਦੇ ਉੱਧਰ, ਜੇ ਤੂੰ ਬਾਹਲਾ ਪਰੇਸ਼ਾਨ ਹੈ ਤਾਰ ਲਾ ਦੇ। ਹਾਂਜੀ, ਸਕੂਲ ਮਾਸਟਰ ਨੂੰ ਕਹਿ ਦੇ ਭਾਈ ਇੱਧਰ ਨਾ ਖੜਾਓ। ਜੀ ਜੀ ਜੀ, ਪਰ ਨਹੀਂ, ਜਦੋਂ ਬੁੱਧੀ ਭ੍ਰਿਸ਼ਟ ਹੋ ਜੇ ਨਾ ਜੀ, ਹੈਂ, ਉਹ ਗੱਲ ਹੋ ਜਾਂਦਾ। ਅਤੇ ਹੁਣ ਇਹਦੀ ਅਪਡੇਟ ਦਿਓ ਥੋੜ੍ਹੀ ਜਿਹੀ, ਜਿਹੜੀ ਤਾਂ ਕੱਲ੍ਹ ਖਬਰ ਅਸੀਂ ਥੋੜ੍ਹੀ ਡਿਸਕਸ ਕਰ ਲਈ ਸੀ, CBI ਨੇ ਜਿਹੜੀ ਇਨਕੁਆਇਰੀ ਆ, ਕੀ ਜਲੰਧਰ ਦੇ ਜਿਹੜੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਹਿਲ, ਇਹਨਾਂ ਨੂੰ CBI ਸੱਦੂਗੀ, ਕੀ ਕਰੂਗੀ? ਵੇਖੋ, ਜਿਹੜੀ CBI ਉਹ ਤਾਂ ਸੱਦੇਗੀ ਸੱਦੇਗੀ ਜੀ, ਦੂਜੇ ਪਾਸੇ ਸਰਕਾਰ ਆ, ਗਵਰਨਰ ਆ, ਪ੍ਰਸ਼ਾਸਕ ਆ। ਜਦੋਂ ਇਹ ਪਿਛਲੇ ਦਿਨੀ ਗਵਰਨਰ ਜਲੰਧਰ ਆਇਆ ਵਾ, ਤੇ ਇਹ ਜਵਾਨ ਦੋ ਦਿਨ ਪਹਿਲਾਂ ਛੁੱਟੀ ਲੈ ਕੇ ਚੱਲ ਗਿਆ ਵੀ ਮੈਂ ਗਵਰਨਰ ਦੇ ਮੱਥੇ ਨੀ ਲੱਗਣਾ। ਸਾਡੇ ਕੋਲ ਦੋ ਬੰਦੇ ਨੇ ਜੀ, ਜਿਨ੍ਹਾਂ ਦੀ ਆਦਤਾਂ ਥਾਣੇਦਾਰਾਂ ਵਾਲੀਆਂ ਨੇ ਜੀ, ਇੱਕ ਕੁਲਦੀਪ ਸਿੰਘ ਚਾਹਲ ਦੀਆਂ ਤੇ ਇੱਕ ਕੁੰਵਰ ਵਿਜੇ ਪ੍ਰਤਾਪ ਦੀਆਂ। ਕੁੰਵਰ ਵਿਜੇ ਪ੍ਰਤਾਪ ਜਿਹੜਾ ਸੀ ਉਹ ਦਿੱਲੀ ਪੁਲਿਸ ਥਾਣੇਦਾਰ ਰਿਹਾ ਵਾ, ਤੇ ਇਹ ਚੰਡੀਗੜ੍ਹ ਪੁਲਿਸ ਥਾਣੇਦਾਰ ਰਿਹਾ ਵਾ। ਅੱਛਾ, ਕੁਲਦੀਪ ਸਿੰਘ ਚਾਹਲ ਦੀ ਆਦਤਾਂ ਥਾਣੇਦਾਰਾਂ ਵਾਲੀਆਂ ਨੇ, IT ਸੱਤਾਂ ਨਹੀਂ ਬਣ ਸਕੀ, ਕਿਉਂਕਿ ਸ਼ੁਰੂ ਤੋਂ ਉਹ ਮਾਨਸਿਕਤਾ ਬਣ ਜਾਂਦੀ ਹੈ। ਹੁਣ ਚੰਡੀਗੜ੍ਹ ਤੇ ਉਹਨੂੰ SSP ਲਾ ਦਿੱਤਾ, ਡੈਪੂਟੀ ਸ਼ਿਫਟ ਤੂੰ ਗਿਆ, 3 ਸਾਲ ਲਾਉਣੇ ਆ, ਤੇ ਗਵਰਨਰ ਉਹ ਪੰਜਾਬ ਦਾ ਵੀ ਤੇ ਪ੍ਰਬੰਧਕ ਉਹ ਚੰਡੀਗੜ੍ਹ ਦਾ। ਬਿਲਕੁਲ, ਤੈਨੂੰ ਉਹਦੀ ਗੱਲ ਸੁਣਨੀ ਪਊ, ਉਹਨੂੰ ਦਰਕਦਾਰ ਨਹੀਂ ਕਰ ਸਕਦਾ ਤੂੰ।
ਹੁਣ ਇਹਦੇ ਉੱਤੇ ਦੋ ਓਫੈਂਸ ਨੇ, ਇੱਕ ਤੇ ਭ੍ਰਿਸ਼ਟਾਚਾਰ ਦਾ, ਇੱਕ ਹੁਕਮ ਉਦੂਲੀ ਦਾ ਜੀ। ਦੋ ਦੇ ਉੱਤੇ ਸੀਬੀਆਈ ਨੇ ਆਪਣੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਆ। ਤੇ ਇਹ ਵੇਖੋ ਜਦੋਂ ਉੱਥੇ ਇਹਨਾਂ ਨੂੰ ਚੀਫ ਸੈਕਟਰੀ ਨੂੰ ਕਿਹਾ ਜੀ ਤੁਸੀਂ ਪੈਨਲ ਭੇਜੋ ਨਵਾਂ, ਉਹ ਕਹਿੰਦੇ ਜੀ 10 ਮਹੀਨੇ ਬਾਕੀ ਪਏ ਇਹਦੇ ਚ ਡੈਪੂਟੀ ਕਿਵੇਂ ਭੇਜੇ ਅਸੀਂ। ਤੇ ਉੱਥੋਂ ਦੇ ਪ੍ਰਸ਼ਾਸਕ ਨੇ ਗਵਰਨਰ ਨੇ ਇਹਨੂੰ ਰਿਲੀਵ ਕਰਕੇ, ਤੇ ਜਿਹੜੀ ਮਨੀਸ਼ਾ ਚੌਧਰੀ ਸੀ ਹਰਿਆਣਾ ਕੇਡਰ ਦੀ ਉਹਨੂੰ SSP ਲਾ ਦਿੱਤਾ ਉੱਥੇ। ਫਿਰ ਰੌਲਾ ਪਿਆ ਵੀ ਤੁਸੀਂ ਕਿਵੇਂ ਲਾ ਸਕਦੇ ਇਹਨੂੰ, ਇਹ ਤੇ ਪੰਜਾਬ 'ਚ ਜਾਣਾ। ਫਿਰ ਉਹ ਕਹਿੰਦੇ ਨਹੀਂ ਇਹਨੂੰ ਹਾਲ ਦੀ ਕੜੀ ਅਸੀਂ ਜਿਹੜਾ ਵਾ ਉਹ ਟੈਂਪਰੀ ਕਰ ਦਿੱਤਾ ਵਾ ਵੀ ਜਿੱਦਾਂ ਅਗਲਾ ਪ੍ਰਬੰਧ ਹੋ ਜਾਂਦਾ ਜੀ। ਚਲੋ ਇਹ ਉੱਥੋਂ ਆ ਗਿਆ, ਇਹਨੂੰ ਉੱਥੋਂ ਆਉਣ ਤੋਂ ਬਾਅਦ ਤੁਸੀਂ ਫਿਰ ਜਾ ਕੇ ਜਿਹੜਾ ਵਾ ਕਮਿਸ਼ਨਰ ਲਾ ਰਹੇ ਹੋ ਜਲੰਧਰ ਦੇ ਵਿੱਚ, ਪਹਿਲਾਂ ਸੋਚ ਵਿਚਾਰ ਤਾਂ ਕਰੋ। ਪਰ ਗਲਤ ਸਿਰਫ ਇਹ ਆ ਵੀ ਸਰਕਾਰ ਦੀ ਤੇ ਸਾਡੇ ਗਵਰਨਰ ਸਾਹਿਬ ਦੀ ਜੀ ਉਹਨਾਂ ਦੀ ਅੰਡਰਸਟੈਂਡਿੰਗ ਬਿਲਕੁਲ ਨਹੀਂ ਹੈਗੀ, ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ। ਤੇ ਗਾਂ ਪ੍ਰੋਬਲਮ ਆ ਇਹ ਵਧਣੀਆਂ ਘਟਣੀਆਂ ਨਹੀਂ। ਤੁਹਾਨੂੰ ਪਤਾ ਹੋਏਗਾ ਜਦੋਂ VC ਲਾਉਣਾ ਸੀ ਬਕਾਇਦਾ ਤੌਰ ਤੇ ਜੀ ਆਪਣੀ ਉਹ ਬਾਬਾ ਫਰੀਦ ਯੂਨੀਵਰਸਿਟੀ ਦਾ, ਉਦੋਂ ਕਿਹੜਾ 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 ਭਾਣਾ ਵਰਤਿਆ ਸੀ ਉਹ VC ਲਾਉਣ ਤੋਂ ਅਗਲਿਆ ਕਹਿਤਾ ਸੀ ਜਿਹੜਾ ਡਾਕਟਰ ਸੀ ਗੁਰਪ੍ਰੀਤ ਸਿੰਘ ਵਾਂਡਰ ਜੀ, ਉਹਨੇ ਉਹਦੀ ਫਾਈਲ ਤੇ ਲੀਕ ਮਾਰ ਕੇ ਭੇਜਤਾ ਸੀ, ਮੈਂ ਨੀ ਮੰਨਦਾ ਇਹਨੂੰ। ਤੇ ਮੁੜ ਕੇ ਵਾਂਡਰ ਸਾਹਿਬ ਆਪ ਹੀ ਛੱਡ ਗਏ ਸੀ, ਮੈਂ ਬਣਨਾ ਹੀ ਨੀ ਜੀ। ਇਹਨਾਂ ਨੇ ਕਿਹਾ ਸੀ 3 ਬੰਦਿਆਂ ਦੀ ਲਿਸਟ ਭੇਜੋ ਤੇ ਮੈਂ ਚੁਣੂਗਾ, ਗਵਰਨਰ ਨੇ ਕਿਹਾ ਸੀਗਾ। ਨਾ ਇਹਨਾਂ ਲਿਸਟ ਭੇਜੀ ਨਾ ਉਹ ਬੜੇ ਉਹ ਅਫੀਸ਼ੀਏਟ ਚੱਲ ਰਿਹਾ ਅਜੇ ਵੀ। ਖੇਤੀਬਾੜੀ ਯੂਨੀਵਰਸਿਟੀ ਲਾਇਆ ਸੀ ਇਹਨਾਂ ਡਾਕਟਰ ਸਤਵੀਰ ਸਿੰਘ, ਉਹਨੂੰ ਵੀ ਚੁਣੌਤੀ ਦਿੱਤੀ ਸੀ ਗਵਰਨਰ ਸਾਹਿਬ ਨੇ, ਉਹ ਵੀ ਚੱਲੇ ਗਏ, ਉੱਥੇ ਵੀ ਨੀ ਲੱਗਾ ਅਜੇ ਤੱਕ। ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਦਾ ਨਾਮਕਰਨ ਕਰਨਾ ਸੀਗਾ ਜੀ, ਤੇ ਭਗਵੰਤ ਮਾਨ ਤੇ ਰਾਜਪਾਲ ਦੇ ਵਿੱਚ ਵਿਸ਼ ਤੇ ਜ਼ਰੂਰ ਰਹੀ, ਕੁਰਸੀਆਂ ਬਹੁਤ ਦੂਰ ਦੂਰ ਲੱਗੀਆਂ ਸੀ ਦੋਵਾਂ ਦੀਆਂ, ਉਹ ਸਾਰਿਆਂ ਨੇ ਵੇਖੀ ਹੈ। ਮੁੜ ਕੇ ਇਹਨਾਂ ਦੀ ਗੱਲਬਾਤ ਹੋਈ ਕੋਈ ਨੀ ਉਸ ਤੋਂ ਬਾਅਦ। 22 ਸਤੰਬਰ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸ਼ਬਦ ਸੱਦਣਾ ਸੀ ਇਹਨਾਂ ਨੇ, ਗਵਰਨਰ ਕਹਿੰਦਾ ਮੈਂ ਨੀ ਆ ਕੇ ਦਿੰਦਾ, ਜੋ ਮਰਜ਼ੀ ਕਰ ਲਓ ਤੁਸੀਂ। ਸੁਖਮਨਾ ਝੀਲ ਤੇ ਏਅਰਫੋਰਸ ਡੇ ਬਣਾਉਣਾ ਸੀਗਾ, ਰਾਸ਼ਟਰਪਤੀ ਦ੍ਰੋਪਦੀ ਮੁਰਮ ਆਈ ਸੀ ਤੇ ਅਕੋਰਡਿੰਗ ਟੂ ਪ੍ਰੋਟੋਕੋਲ ਉੱਥੇ ਮੁੱਖ ਮੰਤਰੀ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ, ਤੇ ਭਗਵੰਤ ਮਾਨ ਗਿਆ ਹੀ ਨਹੀਂ ਸੀ ਉੱਥੇ। ਉਦੋਂ ਵੀ ਰਾਜਪਾਲ ਔਖਾ ਇਹਨਾਂ ਤੇ ਵੀ ਇਹ ਕਿਉਂ ਨੀ ਆਇਆ ਜੀ ਜੀ। ਤੇ ਹੁਣ ਸਰਹੱਦੀ ਖੇਤਰ ਦਾ ਦੌਰਾ ਜਿਹੜਾ ਕੀਤਾ ਉਹਨਾਂ ਨੇ ਰਾਜਪਾਲ ਨੇ, ਅਮਨ ਅਰੋੜਾ ਭੜਕਿਆ ਜੀ ਇਹ ਸਿਆਸੀ ਆ ਜੀ ਫਲਾਣਾ, ਉਹਦਾ ਮੈਂ ਦੱਸੋ ਸਿਆਸੀ ਗੱਲ ਕੀਤੀ ਕਿਹੜੀ ਹੈ, ਮੈਂ ਤਾਂ ਨਸ਼ੇ ਦੀ ਗੱਲ ਕਰਦਾ, ਮੈਨੂੰ ਉਧਿਕਾਰ ਨੀ ਕਰਨਾ। ਦੋਵਾਂ ਦੇ ਸਿੰਘ ਪੂਰੇ ਫਸੇ ਪਏ ਇਹਨਾਂ ਸਰਕਾਰ ਦੇ ਤੇ ਗਵਰਨਰ ਦੇ, ਜਿਹੜੇ ਸਿੰਘ ਫਸੇ ਉਹਨਾਂ ਦੇ ਵਿੱਚ ਕੁਲਦੀਪ ਚਾਹ ਜਿਹੜਾ ਉਹ ਬਲੀ ਦਾ ਬੱਕਰਾ ਬਣ ਸਕਦਾ, ਬਣ ਸਕਦਾ ਸਾਨਾ ਦੇ ਭੇਡ ਚ ਆਜੂਗਾ, ਸਾਨਾ ਦੇ ਭੇਡ ਦੇ ਵਿੱਚ ਇਹਨੂੰ ਸਗੋਂ ਸਾਨਾ ਦੇ ਭੇਡ ਚੋਣਾ ਨਹੀਂ ਚਾਹੀਦਾ, ਸਿਆਸਤ ਵਰਤਣੀ ਚਾਹੀਦੀ ਤੇ ਉੱਤੇ ਸਿਆਣਾ ਬਣਦਾ ਤੇ ਗਵਰਨਰ ਨੂੰ ਮਿਲ ਜਾਂਦਾ, ਤੁਸੀਂ ਕਿਉਂ ਕਮ ਆਹ ਦੇਖੋ IPS ਹੈਗਾ ਆਪਦਾ ਥੋੜਾ ਜਿਹਾ ਤਾਲਮੇਲ ਬਿਠਾ ਕਿਸੇ ਨਾਲ। ਬਿਲਕੁਲ ਬਿਲਕੁਲ ਇਹੀ ਹਾਲ ਕੁਮਰ ਵਿਜੇ ਪ੍ਰਤਾਪ ਦਾ ਸੀਗਾ, ਉਹ ਵੀ ਏਦਾਂ ਹੀ ਕਰਦਾ ਸੀਗਾ, ਜਿਹਦੇ ਖਿਲਾਫ ਭਾਜਪਾ ਦੇ ਇੱਕ ਮੰਤਰੀ ਨੇ ਬਕਾਇਦਾ ਤੌਰ ਤੇ ਜੈਸੀ ਮੁਜ਼ਾਹਰਾ ਕੀਤਾ ਸੀ ਉਹਦੇ ਦਫ਼ਤਰ ਦੇ ਬਾਹਰ ਬਹਿ ਕੇ ਜੀ, ਫਿਰ ਉਹਦੀ ਬਦਲੀ ਹੋਈ ਸੀ। ਤੇ ਜਦੋਂ ਉਹਨੂੰ ਲਵਾਇਆ ਸੀ ਅੰਮ੍ਰਿਤਸਰ ਦਾ SSP ਜੀ, ਉਦੋਂ ਵੀ ਦੋ ਭਾਜਪਾ ਦੇ ਵੱਡੇ ਆਗੂ ਗਏ ਸੀ, ਤੇ ਉਹ ਬੀਬੀ ਆਗੂ ਨੂੰ ਕਿਹਾ ਸੀ ਉਦੋਂ ਮੁੱਖ ਮੰਤਰੀ ਬਾਦਲ ਸਾਹਿਬ ਨੇ ਜੀ, ਬੀਬੀ ਜੀ ਜਿੱਦਾਂ ਦੀ ਆਦਤ ਆ ਨਾ ਜਿੱਦਾਂ ਤੁਸੀਂ ਲਵਾਉਣ ਆਏ ਉਦਾਂ ਹੀ ਤੁਸੀਂ ਘੁਮਾਉਣ ਆਉਣਾ, ਉਹ ਤਾਂ ਨਹੀਂ ਸੀ ਗਏ। ਤੇ ਬਾਦਲ ਸਾਹਿਬ ਨੇ ਆਪਣੇ ਛੇਰ ਨੂੰ ਵਿਥਾਪੜਾ ਦਿੱਤਾ ਵੀ ਠੁੱਕ ਦੇ ਮੰਜੀ ਇਹਦੀ ਠੁੱਕ ਦੀ ਅਗਲਿਆਂ ਨੇ। ਇਸ ਕਰਕੇ ਚਲੋ ਤੁਸੀਂ IPS ਅਫਸਰ ਹੋ, ਪਹਿਲੀ ਗੱਲ ਤਾਂ ਜਿਹੜੇ ਨਾ IPS ਅਫਸਰ ਜੀ ਇਹ ਆਪਣੇ ਆਪ ਨੂੰ IPS ਹੋਏ IAS ਆਪਣੇ ਨੂੰ ਦੇਸ਼ ਦੇ ਜਵਾਈ ਸਮਝਦੇ ਆ, ਰੱਬ ਸਮਝਦੇ ਆ ਜੀ, ਤੁਸੀਂ ਉੱਤੇ ਹੀ ਸਮਝਦੇ ਆ ਠੀਕ ਹੈ ਨਾ। ਇਹ ਕਹਿੰਦੇ ਸਾਨੂੰ ਕਿਸੇ ਦੀ ਸਾਡਾ ਕੋਈ ਕੀ ਵਿਗਾੜ ਲੂਗਾ, ਜੇ ਕਿਤੇ ਨਕਈ ਵਾਲਾ ਕੋਈ ਲੱਗ ਜਾਏ CVC ਜੀ ਸੈਂਟਰਲ ਵਿੱਚ ਕਮਿਸ਼ਨ ਦਾ ਕੋਈ ਲੱਗ ਜਾਏ, ਉਹ ਜਿਹਾ ਕੋਈ ਚੇਅਰਮੈਨ ਲੱਗ ਜਾਏ ਤੇ ਦਿਮਾਗ ਟਿਕਾਣੇ ਕਰ ਦੇਣ ਦਾ ਜੀ, ਉਹ ਲਾਉਣਾ ਨੀ ਕਿਸੇ ਦੀ, ਹੁਣ ਉਹ ਲੱਗ ਗਿਆ ਉਦੋਂ ਕਿਤੇ ਭਲੇ ਵਾਲੇ ਚ ਲੱਗ ਗਿਆ, ਹੁਣ ਕਿਹਦਾ ਉਹਨਾਂ ਨੂੰ ਜੀ। ਤੇ ਹੁਣ ਸਪੇਨ ਦੇ ਵਿੱਚ ਕੀ ਗੱਲ ਹੋਈ ਅਸਲ ਚ, ਪਟਕਾ ਤਾਰਨ ਦਾ ਕਿਉਂ ਰੌਲਾ ਪਿਆ ਜੀ? ਸਪੇਨ ਦੇ ਵਿੱਚ ਇਹ ਕਲੱਬ ਦੇ ਟੂਰਨਾਮੈਂਟ ਸੀਗੀ ਤੇ ਇਹ ਆਪਣੇ ਕਲੱਬ ਵੱਲੋਂ ਸਪੇਨ ਦੇ ਕਲੱਬ ਵੱਲੋਂ ਸਾਡਾ ਗੁਰਪ੍ਰੀਤ ਸਿੰਘ ਮੁੰਡਾ 15 ਸਾਲ ਦੀ ਉਮਰ ਇਹ ਖੇਡ ਰਿਹਾ ਜੀ, ਪਹਿਲੇ ਨੀ ਪਹਿਲਾਂ 15-20 ਮੈਚ ਖੇਡ ਚੁੱਕਾ ਹੈ,
ਇਹ ਜਿਹੜਾ ਮੈਚ ਖੇਡਦਾ ਸੀ ਇਹ ਹਾਫ ਟਾਈਮ ਪੂਰਾ ਹੋ ਗਿਆ ਸੀ। ਹਾਫ ਟਾਈਮ ਦੇ ਬਾਅਦ ਜਿਹੜਾ ਸੀ ਰੈਫਰੀ ਉਹਨੇ ਕਹੀ ਵੀ ਕਾਕਾ ਤੈਨੂੰ ਆਹ ਪਟਕਾ ਤਾਰਨਾ ਪੈਣਾ ਤੇ ਹੈਲਮਟ ਪਾਉਣਾ ਪੈਣਾ। ਅੱਛਾ, ਉਹ ਕਹਿੰਦਾ ਨਹੀਂ ਮੇਰੇ ਧਾਰਮਿਕ ਅਕੀਦੇ ਮੁਤਾਬਕ ਮੈਂ ਹੈਲਮਟ ਨਹੀਂ ਪਾ ਸਕਦਾ, ਮੈਂ ਪਟਕੇ ਬੰਨੂਗਾ। ਮੈਂ ਨਾਲ ਖੇਡਦਾ ਰਿਹਾ ਪਹਿਲਾਂ ਪਹਿਲਾਂ ਮੈਚ ਪਹਿਲਾਂ ਵੀ ਖੇਡੀ ਹੋਣੀ ਖੇਡੀ ਹੋਣੀ ਕਿੱਦਾਂ ਮੈਚ ਖੇਡੇ ਯਾਰ ਕਿਸੇ ਨੇ ਚੇਤੇ ਨੀ ਇਸ ਗੱਲ ਦਾ। ਉਹ ਕਹਿੰਦਾ ਮੈਂ ਅਲਾਉ ਨਹੀਂ ਕਰਦਾ। ਉਹ ਕਹਿੰਦਾ ਨਹੀਂ ਅਲਾਉ ਕਰਦਾ, ਤੇਰੀ ਮਰਜ਼ੀ ਮੈਂ ਚੱਲਦਾ ਜੀ। ਤੇ ਪੂਰੀ ਟੀਮ ਨੇ ਸਾਥ ਦਿੱਤਾ ਉਹਦਾ, ਪੂਰੀ ਟੀਮ ਨੇ। ਅੱਛਾ ਜੀ, ਪੂਰੀ ਟੀਮ ਕਹਿੰਦੇ ਬਾਈਕਾਟ, ਕਹਿੰਦੇ ਚੱਲੇ ਅਸੀਂ ਨੀ ਖੇਡਦੇ ਸਰ। ਕਹਿੰਦਾ ਜਾਓ ਜੀ। ਫਿਰ ਪ੍ਰਬੰਧਕ ਪ੍ਰਬੰਧਕ ਭੱਜੇ, ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਫਿਰ ਪ੍ਰਬੰਧਕਾਂ ਜਿਹੜਾ ਉਹਦਾ ਚੇਅਰਮੈਨ ਸੀ ਉਹਨੇ ਮਾਫ਼ੀ ਮੰਗੀ ਵੀ ਗਲਤੀ ਹੈ ਸਾਡੀ ਇਹ ਜੀ। ਉਹ ਕੱਲ ਤੇ ਮੈਚ ਜਿਹੜਾ ਸੀ ਉਹ ਫਿਰ ਪੋਸਟਪੋਨ ਹੋ ਗਿਆ ਜਦੋਂ ਬੱਚੇ ਛੱਡ ਕੇ ਚਲੇ ਗਏ। ਲੇਕਿਨ ਹੁੰਦਾ ਸੀ ਨਾ ਆਪਣੇ ਜੂਨੀਅਰ ਸਟਰੈਂਥ ਜੀ, ਏਕਤਾ ਚ ਬਲ ਹੁੰਦਾ, ਉਹ ਵਾਕਈ ਏਕਤਾ ਚ ਬਲ ਸੀ। ਅੱਜ ਉਹਦਾ ਮੈਚ ਫਿਰ ਹੋਣਾ ਸੀ ਉਸੇ ਜਗ੍ਹਾ ਤੇ। ਇਹ ਪੱਟੀ ਸਾਹਿਬ ਆਪਾਂ ਥੋੜੀ ਰਾਹ ਚੋਂ ਗੱਲ ਕਰਦੇ ਸੀ ਨਾ ਫੌਜ ਦੇ ਵਿੱਚ ਹੈਲਮੈਟ ਦੀ। ਫੌਜ ਦੇ ਵਿੱਚ ਹੈਲਮੈਟ ਤੁਸੀਂ ਨੋਟ ਕਰੋ ਕਿ ਜਿਹੜੇ LOC ਤੇ ਆਪਣੇ ਫੌਜੀ ਸਿੱਖ ਜਵਾਨ ਨੇ ਜਦੋਂ ਫਾਇਰਿੰਗ ਕਰਦੇ ਉਹਨਾਂ ਦੇ ਸਿਰ ਦੇ ਉੱਤੇ ਟੋਪੀ ਪਾਈ ਹੁੰਦੀ ਹੈ, ਗੋਲ ਟੋਪੀ ਹੁੰਦੀ ਹੈ, ਹੈਲਮੈਟ ਨਹੀਂ ਹੁੰਦਾ ਅਸਲ 'ਚ, ਗੋਲ ਟੋਪੀ ਹੁੰਦੀ ਹੈ। ਜਦੋਂ ਜਿਹੜੇ ਟੈਂਕਾਂ ਦੇ ਵਿੱਚ ਕੰਮ ਕਰਦੇ ਆਰਮੋਰਰ ਨੇ, ਜਿਹੜੇ ਟੈਂਕਾਂ ਦੇ ਵਿੱਚ ਹੁੰਦੇ ਆ, ਉਹਨਾਂ ਦੇ ਵੀ ਤੁਸੀਂ ਨੋਟ ਕਰੋ ਇੱਕ ਟੋਪੀ ਨਵਾਂ ਚੀਜ਼ ਪਾਈ ਹੁੰਦੀ ਹੈ, ਪੱਗ ਨਹੀਂ ਹੁੰਦੀ। ਫੌਜ ਦੇ ਵਿੱਚ ਸ਼ੁਰੂ ਤੋਂ ਹੀ, ਅੱਜ ਦੀ ਕਹਾਣੀ ਨਹੀਂ ਹੈਗੀ, ਡਿਫੈਂਸ ਦੇ ਵਿੱਚ ਅੱਗੇ ਜਾਂਦਿਆਂ ਦੇ ਠੀਕ ਹੈ, ਜਿਹੜੇ ਊਂ ਆਪਾਂ ਲੜਾਈ ਲੜਦੇ ਵੇਖਦੇ ਹਾਂ ਜਾਂ ਫਾਇਰਿੰਗ ਕਰਦੇ ਉੱਤੇ ਪੱਗਾਂ ਬੰਨੀਆਂ ਹੁੰਦੀਆਂ ਨੇ, ਪਰ ਮੈਂ ਦੋ ਤਿੰਨ ਥਾਵਾਂ 'ਤੇ LOC ਵਾਲੇ ਅਤੇ ਟੈਂਕਾਂ ਵਾਲੇ, ਇਹਨਾਂ ਦੋਹਾਂ ਦੇ ਉੱਤੇ ਮੈਂ ਕਦੇ ਪੱਗ ਅੰਦਰ ਵਿੱਚ ਬੈਠਿਆ ਨਹੀਂ ਬੰਨੀ ਦੇਖੀ। ਦੇਖੋ ਦਾਨੇ ਵਾਲੀਆ ਸਾਹਿਬ ਜਿਹੜਾ ਸਿੱਖ ਪਾਇਲਟ ਆ ਨਾ, ਹਾਂ ਫਾਈਟਰ ਆ, ਹਾਂ ਉਹ ਪੱਗ ਬੰਨ ਕੇ ਜਹਾਜ਼ ਨਹੀਂ ਚਲਾ ਸਕਦਾ। ਨਹੀਂ ਚਲਾ ਸਕਦਾ, ਚੱਲਦਾ ਹੀ ਨਹੀਂ ਜੀ, ਉਹ ਚੱਲ ਹੀ ਨਹੀਂ ਸਕਦਾ ਗਾ। ਉਹਨੂੰ ਆਪਣੀ ਪੱਗ ਲਾ ਕੇ ਉਹ ਰਵਾਇਤੀ ਜਿਹੜਾ ਹੈਲਮਟ ਉਹ ਪਾਉਣਾ ਹੀ ਪੈਣਾ। ਹਾਂ, ਪੇਠਾ ਪਟਕਾ ਬੰਨਦੇ ਨੇ ਉਹ, ਪਟਕਾ ਬੰਦ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਤੁਸੀਂ ਠੀਕ ਹੈ ਭਾਈ, ਤੇ ਕੋਈ ਫੌਜੀਆਂ ਨੂੰ ਪੁੱਛੋ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਇੱਥੇ ਹੀ ਮੂਰਖਾਂ ਬੈਠੇ ਬਿਆਨ, ਨਹੀਂ ਜੀ ਇਹ ਨਹੀਂ ਪਾ ਸਕਦੇ ਜੀ, ਬਿਲਕੁਲ ਨਹੀਂ ਪਾਉਣਗੇ, ਅਸੀਂ ਰੱਦ ਕਰਨੇ। ਵਟ ਅਨਾਉਂਸਰ ਯਾਰ, ਕਰ ਤੁਸੀਂ ਕੀ ਰਹੇ ਹੋ? ਕੋਈ ਸਾਬਕਾ ਫੌਜੀ ਬੁਲਾਓ, ਉਹਨੂੰ ਪੁੱਛੋ ਜੀ ਕੀ ਹੋ, ਕੋਈ ਮੀਟਿੰਗ ਕਰੋ ਉਹਨਾਂ ਨਾਲ ਵੀ ਕਿਵੇਂ ਚੱਲਦਾ ਉੱਥੇ। ਏਅਰਫੋਰਸ ਦੇ ਬੰਦੇ ਬੁਲਾਓ, ਦੱਸੋ ਕਿਵੇਂ ਚੱਲਦਾ ਉੱਥੇ। ਜਿਹੜੀ ਗੱਲ ਤੁਸੀਂ ਕੀਤੀ, ਥੱਲੇ ਪਟਕਾ ਬੰਨ੍ਹਦੇ ਉੱਤੇ ਹੈਲਮਟ ਪਾ ਦਿੰਦੇ ਆ ਜੀ। ਆਹ ਬੱਚਾ ਵੀ ਤੇ ਇਹੀ ਚੀਜ਼ ਸੀ ਨਾ, ਜਿਹੜਾ ਬੱਚਾ ਗੁਰਪ੍ਰੀਤ ਸਿੰਘ 15 ਸਾਲ ਦਾ, ਉਹਨੇ ਪਟਕਿਆ ਬੰਦਾ, ਉਸਨੇ ਕੁਛ ਨੀ ਕੀਤਾ ਨਾ, ਉਹਨੇ ਉਹਨੂੰ ਹੈਲਮਟ ਪਾ ਦਿਆ, ਕਹਿੰਦਾ ਮੈਂ ਨੀ ਪਾਉਂਦਾ। ਇੱਥੇ ਤਾਂ ਖਤਰਾ ਕੋਈ ਨੀ, ਉੱਥੇ ਖਤਰਾ ਵਾ। ਇਹਦੇ ਵਿੱਚ ਵੀ ਜਿਹੜਾ ਹੈਲਮਟ ਉਹਨਾਂ ਬਣਾਇਆ ਨਾ, 1.5 ਲੱਖ ਹੈਲਮਟ ਬਣਾਇਆ ਉਹਨਾਂ ਨੇ, ਬਕਾਇਦਾ ਤੌਰ ਤੇ ਪੱਗ ਦੇ ਉੱਤੇ ਪਾਉਣਾ ਬਣਾਇਆ ਉਹਨਾਂ ਜੀ। ਤੁਹਾਨੂੰ ਪੱਗ ਲਾਉਣ ਦੀ ਲੋੜ ਨੀ, ਪੱਗ ਬੰਨੋ ਉੱਤੇ ਪਾਉਣਾ ਹੈਲਮਟ ਤੁਸੀਂ ਆਪਣੀ ਸੇਫਟੀ ਵਾਸਤੇ। ਗਲੇਸ਼ੀਅਰ ਦੇ ਵਿੱਚ ਜਿੱਥੇ -40 ਤੱਕ ਟੈਂਪਰੇਚਰ ਚਲੇ ਜਾਂਦਾ ਵਾ, ਉੱਥੇ ਪੱਗ ਨਹੀਂ ਬੱਝ ਸਕਦੀ, ਪੱਗ ਨਹੀਂ ਬੱਝ ਸਕਦੀ ਉੱਥੇ। ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ, ਬਿਲਕੁਲ ਠੀਕ ਉਹਨਾਂ ਦੀ ਗੱਲ, ਅਸੀਂ ਰੱਦ ਕੀਤਾ ਉਹਨਾਂ ਨੇ, ਲੇਕਿਨ ਪਹਿਲਾਂ ਸਾਬਕਾ ਫੌਜੀਆਂ ਨੂੰ ਪੁੱਛ ਕੇ ਉਹਨਾਂ ਦੀ ਮੀਟਿੰਗ ਕਰੋ ਕਿ ਕਿਵੇਂ ਚੱਲਦਾ, ਪੁੱਛੋ ਤੁਸੀਂ ਉਹਨਾਂ ਨੂੰ। ਗਰੇਵਾਲ ਨੂੰ ਕੀ ਪਤਾ, ਜਿਹਨੇ ਵਿਚਾਰੇ ਨੇ NCC ਵੀ ਰੱਖੀ ਹੋਈ ਕਿਤੇ ਆਪਣੇ ਸਕੂਲ ਦੇ ਵਿੱਚ, ਐਵੇਂ ਚੁੱਪ ਕਰਕੇ ਚੁੱਪ ਕੇ ਬਿਆਨ ਦੇ ਦੇਣਾ ਜਾ ਕੇ ਮਨਿਓਰਟੀ ਕਮਿਸ਼ਨ ਚੇਅਰਮੈਨ ਨੂੰ ਮਿਲਿਆ ਜਾ ਕੇ, ਅਸੀਂ ਨੀ ਜਿੰਨੀ ਅਸੀਂ ਅਲਾਓ ਨਹੀਂ ਕਰਦੇ, ਤੁਸੀਂ ਰੱਦ ਕਰਾਂਗੇ, ਜੇਕਰ ਕਰਦੇ ਹੋ ਰੱਦ ਕੀ ਰੁਕਣ ਲੱਗੋ। ਇਸ ਕਰਕੇ ਕਈ ਵਾਰੀ ਆਪਣੀ ਹੱਥੋਂ ਹੀ ਆਪ ਲੈ ਲੈਂਦੇ ਆ। ਕਈ ਲੋਕ ਹੁੰਦੇ ਆ ਉਹਨਾਂ ਨੂੰ ਆਪਣਾ ਜਿਹੜਾ ਨਾ ਹੋਣ ਦਾ ਪ੍ਰਗਟਾਵਾ ਕਰਨ ਦਾ ਬੜਾ ਖਾਸ਼ ਹੁੰਦੀ ਆ। ਅੱਜ ਦੀ ਡੇਟ ਤੁਸੀਂ ਵੇਖੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਬਿਆਨ ਕਿਤੇ ਚੌਥੇ ਪੰਜਵੇਂ ਦਿਨ ਕਿਸੇ ਨੂੰ, ਗਰੇਵਾਲ ਦਾ ਰੋਜ਼ ਬਿਆਨ ਰੋਜ਼ ਆਉਂਦਾ ਹੈ ਅੱਜ, ਬਿਲਕੁਲ ਬਿਲਕੁਲ ਪੂਰਾ ਕੰਮ ਚੱਕਿਆ ਹੋਇਆ ਉਹਨੇ। ਭਾਈ ਤੁਸੀਂ ਸਿਰਫ ਧਰਮ ਤੱਕ ਸੀਮਿਤ ਰਹੋ, ਜੇ ਧਰਮ ਤੱਕ ਸੀਮਿਤ ਰਹੋਗੇ ਤੇ ਕੋਈ ਨਾ ਕੋਈ ਤੁਹਾਡਾ ਵੀ ਬਣ ਜੂ ਤੇ ਕੌਮ ਦਾ ਵੀ ਬਣ ਜੂ ਤੇ SCPC ਬਚੀ ਰਹੂ। ਤੇ ਜੇ ਸਿਆਸਤ ਕਰਨ ਦੇ ਛੱਡ ਦਿਓ, ਇੱਥੋਂ ਖੜਾ ਬਾਹਰ ਆ ਕੇ ਜੋ ਮਰਜ਼ੀ ਕੋਈ, ਤੁਹਾਨੂੰ ਲੋਕ ਤਾਂ ਫਰੀ ਹੋਏਗਾ। ਇਸ ਕਰਕੇ ਅਸੀਂ ਹੱਕ ਚ ਨਹੀਂ ਵੀ ਚਲੋ ਜੋ ਵੀ ਹੈਗਾ, ਜਿਹੜੀ ਗੱਲ ਕਰਦੇ ਆ ਪੁਰਾਣੇ ਜ਼ਮਾਨੇ ਦੀ ਗੱਲ ਕਰਦੇ, ਉਦੋਂ ਗੋਲ ਪੱਗ ਬੰਦ ਚ ਉੱਤੇ ਕੜੇ ਪਾਏ ਹੁੰਦੇ ਸੀ ਮੋਟੇ ਵੱਡੇ ਵੱਡੇ, ਵੀ ਜੇ ਕੋਈ ਕਿਰਪਾਨ ਵਜੇ ਤੇ ਵੱਡਿਆ ਨਾ ਜਾਵੇ, ਬਿਲਕੁਲ। ਇਸ ਕਰਕੇ ਬਾਕੀ ਸਭ ਕੁਛ ਪਾਇਆ ਹੁੰਦਾ ਸੀ, ਜਾਂ ਤੇ ਇਤਿਹਾਸ ਪੜਿਆ ਜੀ ਇਹਨਾਂ ਨੇ, ਤੇ ਜਾਂ ਜਾਣ ਬੁੱਧ ਕੇ ਕਰ ਰਹੇ ਸੀ। ਇਸ ਕਰਕੇ ਪਹਿਲਾਂ ਉਹਨਾਂ ਨੂੰ ਪੁੱਛੋ, ਪਾਇਲਟ ਜਿਹੜੇ ਸਾਬਕਾ ਪਾਇਲਟ ਗੁਰਪ੍ਰੀਤ ਸਿੰਘ ਰਹੇ ਨੇ ਚੰਡੀਗੜ੍ਹ ਵਾਲੇ, ਜਿਹੜੇ ਸਿੰਘ ਸਭਾ ਵਾਲੇ ਨੇ, ਬੜੇ ਵਧੀਆ ਬੰਦੇ ਨੇ, ਬੁਲਾਓ ਉਹਨਾਂ ਨੂੰ, ਪੁੱਛੋ ਉਹਨਾਂ ਨੂੰ ਇਹ ਪੋਸੀਬਲ ਹੈਗਾ ਕਿ ਨਹੀਂ ਹੈਗਾ ਜੀ। ਜੀ ਜੀ ਜੀ, ਸ਼ੁਕਰੀਆ ਪੱਟੀ ਸਾਹਿਬ ਤੁਹਾਡਾ, ਮਿਹਰਬਾਨੀ ਤੁਹਾਡੀ। ਸੋ ਪ੍ਰੋਗਰਾਮ ਸ਼ਮਾਦਾਨ ਇਸ ਵਕਤ ਤੁਸੀਂ ਸਾਡੇ ਨਾਲ ਰੇਡੀਓ ਪੰਜਾਬ ਟੂਡੇ ਦੇ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਹੋ। ਸੋ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ ਜੀ ਅਤੇ